अपनी मर्जी चल जाते मर्जी ला जाते नहीं सर, सर मेरे हसबेंड तो पूछ लो सर, यह कहना सी गुरु ग्रंथ साहब के सिर के साथ करके कहना सर, मैं भी कहनी है जी सो खा के जी। मैनू तो एक नहीं समझ आई भी तुम जो अमृत छक लेते हो 3.5 लाख रुपया सेवा दिन तुम झोली के पवा लिया6 साल छोटा है उस मुंडे नाल ब्याह करा के इन्ने पैसे दे के तू अपनी मर्जी का मुंडा लभदी। और गुरविंदर तेनू लै तेरा हसबेंड पसंद सीगा? चोरी खोर करते मेरे मेरे मदरली तो फॉर्म फाड़ रहे लोग जो शहर शॉपिंग कर चल जाने सर इन्होंने पिछले मैं खोल करते अपने हसबेंड तो पूरे। हां जी सर। ओके नेक्स्ट कॉल प्लीज। नंबर नेक्स्ट कॉल दियो प्लीज। नंबर 4 कॉलर लाइन थे सी। हेलो हां जी सर। जी शर्मा जी लाइन थे बोलो। हां जी सर कहना सीगा स्पारबुट तो बोल रहे हैं बीसी तो। जी ते सर हॉल ट्रक इथे से चलाने हैं ते थोड़े नंबर 2 कॉलर प्लीज लाइन थे हो। नंबर 2 कॉल लाइन थे हो जी। लगता कि जितना कुड़ी की उम्र वड्डी है ना तो ज्यादा तरह मुंडा बाहर आया वा तो इन्हें इतने कुड़ी कोई सैट कर ली हो तो हम चंकी ना लगती हुई तलाक तलाक कर दिया जी तलाक दे बस यही गल कहनी। दो साल का फर्क है बट आपस में तो बड़े ही चंगे रहे ने और कोई प्रॉब्लम नहीं गई। गुरविंदर तुहाडी सस जिहड़ी ते सहुरा पुछ के सर मैं पूछ के अपने हसबेंड को जाती थी तो उन्होंने कॉल आती थी ना मैं कहती थी हाँ मेरा जी नहीं लगता मैं पीली वाला जाया वा वो मैंने कहती थी हाँ चल जा तो सर इन्हें मैंने मेरे फादर इन लॉ साहब मैंने मलोट तो चढ़ा के आते थी तो जब सर मैं पीली वाला तो मुक्तसर में आती थी उदो मैं फोन कर दी थी मम्मा ने या डैडी ने मेरे फादर इन लॉ भी सर भी डैडी अज मैं आनी है मैंने उतो आके ला जाओ तो सर मैंने मलोटों ही आके डैडी मेरे लैके जाते मेरे फादर इन साहब मैंने मलोटों आके लैके जाते थे मैनू मेरे ब्रदर भी मैंने छड़ के जाते थे दो बार मेरे ब्रदर छड़ के गए दो बार मेरे पापा मैंने लैके गए हैं तो दो बार मेरे मम्मा मैंने छड़ के गए सर मेरे ब्रदर का बिजनेस ही एज है सर और किते नहीं जाता गा किसी रिलेशनशिप नहीं जाता उन्हों का बिजनेस ही एज है। पर एक दोष ला रहे तुसी अपनी मर्जी चल जाते मर्जी ला जाते नहीं सर, सर मेरे हसबेंड तो पूछ लो सर यह कहना सी गुरु ग्रंथ साहब के सिर के साथ करके कहना सर मैं भी कहनी है जी सो खा के भी जो मेरे हसबेंड जो मेरा जी नहीं कर लगता सी मैं इन्हों को भी पूछ के जाती रही हूँ पूछो मेरे फादर इन लॉ तो भी मैं पूछती हूँ डैडी मैं पीली बंगा चल रहा मेरा जी नहीं लगता जी मैं सर इन्हों को पूछ के जाए मैंने नहीं पता सर यह क्यों झूठ बोली जाते हैं ਇਹ ਮੈਨੂੰ ਸਰ ਫਿਰ ਜਦੋਂ ਮੈਂ ਇਹਨਾਂ ਤੋਂ ਪੁੱਛ ਕੇ ਨਹੀਂ ਜਾਂਦੀ ਸੀ ਫਿਰ ਸਰ ਇਹ ਮੈਨੂੰ ਮਲੋਟੋ ਕਿਵੇਂ ਚੜਾ ਕੇ ਆਉਂਦੇ ਸੀਗੇ ਤੇ ਮਲੋਟੋ ਵੀ ਮੈਨੂੰ ਲੈ ਕੇ ਆਉਂਦੇ ਸੀਗੇ ਪਹਿਲਾਂ ਸਰ ਸਾਡੇ ਕੋਲ ਜਦੋਂ ਗੱਡੀ ਹੋਣੀ ਸੀ ਉਦੋਂ ਮੇਰਾ ਨੰਦੋਈਆ ਚੜਾ ਕੇ ਆਉਂਦਾ ਰਿਹਾ ਮੈਨੂੰ ਨੰਦੋਈ ਤੁਹਾਡਾ ਛੋਟਾ ਜਾਂ ਵੱਡਾ ਆ ਵੱਡਾ ਸਰ ਮੇਥੋਂ ਆਈ ਸੀ ਬਾਕੀ ਨੰਬਰ 3 2 ਕਾਲਰ ਕੀ ਕਹਿਣਾ ਚਾਹੁੰਦੇ ਹੋ
बस जी यार मैं पहले दस चुका वा कि मैं लगता कि मुंडे का ही कसूर आ। अच्छा मुंडे का कसूर है, लड़की ठीक है। अच्छा नेक्स्ट कॉल प्लीज, नंबर थ्री कॉलर। हाँ जी बस जी कुड़ी ठीक है, मुंडे वाले नाल सी जी, कसूर है ना मुंडे का ही आ, ते खास करके मुंडे का वादा ते मां पे मगर ला के लाल ते करके चक्कर पिया जी उहदा। होर कोई गल नहीं, कुड़ी सच्चाई पेश कर रही है, क्योंकि आप डबल एम ए की गल ना करिए, जी सच्चाई है वह आ जी, उन्हें ब्याह कराया कोई फर्क नहीं, मुंडा लालची तो मां पे लालची मगर हो गए जी। आई सी, अगली कॉल प्लीज, नंबर फोर कॉलर, नंबर फोर कॉल लाइन जी, बोलो जी। नेक्स्ट कॉल प्लीज, नंबर फाइव कॉल प्लीज, नंबर फाइव कॉलर। हाँ जी सत श्री अकाल जी। जी बोलो। बस सर असल बच ना इन्हों का टाइम पै गया, मुंडा जी हवरदीप मेरी गल सुनता या थोड़ी गल सुनता, ओनू अपना जरा जिदा नहीं कहते होंगे। हाँ जी बोल बोलो कह रही हूं, नंबर फाइव कॉल बोलो जी। ओके नंबर फोर कॉल दो मैनू। हेलो हाँ जी सत श्रीकाल जी, की जानना चाहो तुम? हाँ जी देखो जी कुड़ी का जी कहते नहीं लगता जी, हाँ अपने गुरविंदर थोड़ा दल क्यों नहीं चलाता अपने सारे घर? हेलो वो हाँ तेरा जी कहते नहीं लगता उसे? सर मैं तो तीन तीन चार तीन दो दो महीने ला लें जी कि सर मेरा जी लगने हर जाता सी, तेरा जी कहते होर लगता? नहीं सर मेरा जी सोरी लगता सीगा जो मेरे हस्बैंड चले गए सर, उस बाद मेरा जी लगने हट गया सीगा सर, भी अभी तीन दो ही जने सीगे, मेरे फादर इन तो खेत चले जाते सर, मेरे फादर इन खेत चले सी, मैं मेरी मदर इन ही रह जाने सीगा, भी जो कोई सर कोई बोलता नहीं सी चलता नहीं सी, दो महीने मैं उत्थे ला आउंदी सीगी, फिर महीना इत्थे ला जांदी सीगी, फिर सर उन्ने कने मेरा पाथा पासा थल लिया जांदा सीगा, फिर मैं वापस इत्थे आ जांदी सीगी, इन्ना कोई कोल मेरे फादर इन कोल ते मदर इन कोल फ्री बोली जांदे आ, तेरा जी लगदा का तो मेरा हसबेंड बिना नहीं लगता सर चलो कनेडा आया फिर तू पेके क्यों जा झूठ वाह बोल दी नहीं सर मैं झूठ नहीं बोलती सर, मैं दो महीने इतने ला जाती सी इन्ना कोल नन वाले ला जाती सी मेरी सोरी, तो मैं एक महीना मैं इन्ना कोल ला जाती सी। ओके बासी साहब झूठ बोल दिया कुड़ी नहीं सर, दिल दा मैं समझ दिल दा की है, तुसी दिल दा की चक्कर विच पा लिया? मैं दिल दा चक्कर है ते जान के जी नहीं लगदा मेरा, उत्थे हद हो गई यार, सोरी जी नहीं लगदा, तोर पेके में लगना जाके पेके पर नठ जांदे सी। नहीं कई बार बच्चे नहीं डर लगता, बच्चा पेकी चल जाता सॉरी चल जाता, इस कड़ी गल नहीं पर जावे पर जाए पर कितना कह सकती है मेरा जी लगता ही नहीं उठे। तुसी कमाल दे बंदे हो, हद हो गई यार, ये तो झूठ बोल दिया। नहीं इस कड़ी झूठ बोलने वाली गल, बच्चे दिल नहीं लगता तो कड़ी गल है? नहीं दिल लगता तो दिल कितने लगता, कई बार चलो बच्चा जरा नवे ब्याह होया और पेकी लगता घर वाले चले गया है और घर सोरे घर नहीं लगता, मां बाप को बच्चा चल जाता? नहीं मां बाप को चले जाता कि चले जाता उठे की है मां है पे है सर जन्म जन्म लिया है इतने मां पे है नहीं हम बने पर यह तो थोड़ा समा हो ना रिश्ता कायम हो समझा करो गल गल तो भी समझ आई सारा कुछ थोन पता कमाल दे लोगो। अगली कॉल प्लीज, नंबर थ्री कॉल प्लीज, बोलो सुन दो बोलो। हां जी बस सत श्री अकाल जी। जी
ਵੈਸੇ ਮੇਰੇ ਖਿਆਲ ਕੋਈ ਮਾਇਨੇ ਨਹੀਂ ਹੁੰਦਾ ਵੀ ਚਾਹੇ ਕੁੜੀ ਵੱਡੀ 2 ਸਾਲ ਜਾਂ ਮੁੰਡਾ ਵੱਡਾ, ਜੇ ਮੁੰਡਾ 5 ਸਾਲ ਵੱਡਾ ਹੁੰਦਾ ਵਾ ਫਿਰ ਅਸੀਂ ਇਹ ਚੀਜ਼ ਨੂੰ ਮੰਨ ਕੇ ਚੱਲਦੇ ਵੀ ਮੁੰਡਾ ਵੱਡਾ, ਜੇ ਕੁੜੀ 2 ਸਾਲ ਵੱਡੀ ਹੋਊਗੀ ਮੁੰਡੇ ਨਾਲ ਕੋਈ ਵੱਡਾ ਏਡਾ ਇਸ਼ੂ ਨਹੀਂ ਹੈ। ਜਿਹੜੀ ਮੁੰਡੇ ਦੀ ਮਾਂ ਵਾ ਦੇਖੋ, ਮੁੰਡੇ ਦੀ ਮਾਂ ਤੇ ਗੱਲ ਤੇ ਲਾ ਦਾ, ਮੁੰਡੇ ਦੀ ਪੇਜ ਦੀ ਵੀ ਨੀ ਚੱਲਦੀ, ਜੋ ਪਿੱਛੋਂ ਪੱਟੀ ਪੜਾਈ ਜਾਂਦੀ ਆ ਉਹ ਪਿੱਛੇ ਤੋਤਿਆਂ ਨੂੰ ਰੱਟੀ ਜਾਂਦਾ ਨਾ। ਨਾਲੇ ਜਿਹੜਾ ਤੁਹਾਡੇ ਕੋਲ ਲੱਗਾ ਥੋੜਾ ਜਿਹਾ ਅੰਕਲ ਜੀ ਆਦੀ ਅਕਲ ਨੂੰ ਹੱਥ ਮਾਰ, ਤੇਰੇ ਵੀ ਘਰੇ ਧੀਆਂ ਵਾ, ਗੱਲ ਕਰਨ ਲੱਗਾ 20 ਵਾਰੀ ਸੋਚਿਆ ਕਰ ਜਿਹੜੀ ਤੂੰ ਗੱਲ ਕਰ ਰਿਹਾ। ਜੀ ਨਹੀਂ ਲਾ ਰਿਹਾ ਤੂੰ ਕਹਿਣਾ, ਜਿਹੜੀ ਗੱਲ ਕਹਿਣੀ ਚਾਹੁੰਦਾ ਸਾਰੇ ਲੋਕ ਐਡੇ ਕਮਲੇ ਨੀ ਜਿਹੜੀ ਤੇਰੀ ਗੱਲ ਨੀ ਸਮਝਦੇ। ਤੇਰਾ ਹਰ ਟਾਈਮ ਹਰੇਕ ਰੇਡੀਓ ਤੇ ਆਣ ਕੇ ਤੇ ਆਹ ਬਕਵਾਸ ਕਰਨੀ ਹੁੰਦੀ ਆ, ਥੋੜਾ ਬੋਲਿਆ ਕਰ। ਤੇਰੇ ਘਰੇ ਵੀ ਧੀਆਂ ਤੇਰੀਆਂ ਵੀ ਨੌਵਾਂ, ਥੋੜਾ ਬੋਲ, ਥੋੜਾ ਸੋਚ ਸਮਝ ਕੇ ਬੋਲਿਆ ਕਰ ਆਣ ਕੇ ਵੀ ਤੈਨੂੰ ਲੱਖਾਂ ਲੋਕੀ ਸੁਣਦੇ ਆ। ਮੇਰੇ ਓਪੀਨੀਅਨ ਦੇ ਵਾਸੀ ਦੇ ਮੁੰਡੇ ਦੀ ਮਾਂ ਸ਼ਰੇਆਮ ਗਲਤ ਆ, ਜੋ ਪਿੱਛੋਂ ਪੱਟੀ ਪੜਾਈ ਜਾਂਦੀ ਉਹ ਬੋਲੀ ਜਾਂਦੀ ਹੈ ਜੀ। ਓਕੇ ਜੀ, ਥੈਂਕ ਯੂ ਸੋ ਮਚ। ਅਗਲੀ ਕਾਲ ਪਲੀਜ਼। ਹੈਲੋ, ਹਾਂਜੀ, ਨੰਬਰ 4-5 ਕਾਲ ਬੋਲੋ। ਆਪਣੇ ਸਿੱਧੂ ਸਾਹਿਬ, ਉਹਨਾਂ ਨੇ ਫਲਾਈਟ ਲੈਣੀ ਔਰ ਨਿਸ਼ਾ ਡੋਗੀ ਲਾਈਨ ਤੇ, ਮੇਸ਼ਾ ਡੋਂਟ ਫੋਰਗੇਟ, ਫੋਲੋ ਕਰੋ ਰਾਈਟ ਵੇ। ਨੰਬਰ 4-5 ਕਾਲ ਪਲੀਜ਼। ਸਤਿ ਸ੍ਰੀ ਅਕਾਲ ਬਾਸੀ ਸਾਹਿਬ। ਬਾਸੀ ਸਾਹਿਬ, ਮੁੰਡੇ ਦੇ ਮਾਂ ਪਿਓ ਨਾਲ ਮੈਂ ਗੱਲ ਕਰ ਸਕਦਾ ਜੀ? ਹਾਂਜੀ, ਗੱਲ ਕਰੋ, ਲਾਈਨ 'ਚ ਨੇ। ਤੁਸੀਂ ਅਮਰ ਛਕਿਆ ਜੀ ਦੋਨਾਂ ਜੀਆਂ ਨੇ? ਹਾਂਜੀ ਸਰ, ਹਾਂਜੀ। ਤੁਸੀਂ ਮੈਨੂੰ ਤੇ ਇੱਕ ਨੀ ਸਮਝ ਆਈ ਵੀ ਤੁਸੀਂ ਜਦੋਂ ਅਮਰਤ ਛਕ ਲੈਂਦੇ ਹੋ, 3.5 ਲੱਖ ਰੁਪਇਆ ਸੇਵਾ ਸਿੰਘ ਤੁਸੀਂ ਝੋਲੀ ਦੇ ਵਿੱਚ ਪਵਾ ਲਿਆ, ਤੇ ਇਹ ਤੁਹਾਨੂੰ ਇੰਨੀ ਗੱਲ ਕਹਿੰਦਿਆਂ ਸੰਗਾ ਨੀ ਆਉਂਦੀ ਵੀ ਅਸੀਂ ਅਮਰਤ ਛਕਿਆ ਤੇ ਅਸੀਂ ਮਤਲਬ 3.5 ਲੱਖ ਝੋਲੀ ਚ ਪਵਾ ਲਿਆ? ਤੁਸੀਂ ਆਪੇ ਹੀ ਕਹੀ ਜਾਂਦੇ ਹੋ। ਬਾਸੀ ਸਾਹਿਬ, ਬੜੀ ਇਹਦੇ ਵਿੱਚ ਸਿੱਧੀ ਗੱਲ ਆ ਜੀ, ਮੈਨੂੰ ਲੱਗਦਾ 3.5 ਲੱਖ ਤੇ ਇਹਦੇ ਕੋਲੋਂ ਕੁੜੀ ਕੋਲੋਂ ਝੋਲੇ ਚ ਪਵਾ ਲਿਆ, ਜਿਹੜੀ ਇਹਨੇ ਆਪ ਹੀ ਤੁਸੀਂ ਅੰਡਰਸਟੈਂਡ ਪਤਾ ਨੀ ਕੀਤੀ ਹੈ ਕਿ ਨਹੀਂ ਕੀਤੀ ਗੱਲ, ਇਹਨਾਂ ਨੇ ਆਪ ਹੀ ਦੱਸਿਆ ਵੀ ਬੈਂਕ ਦੇ ਵਿੱਚ ਸੋਨਾ ਰੱਖ ਕੇ ਤੇ 1,60,000 ਰੁਪਇਆ ਉਹ ਵੀ ਚੁੱਕਿਆ ਮੁੰਡੇ ਦੀ ਫੀਸ ਚ ਪਾਉਣ ਨੂੰ। ਹਾਂਜੀ ਹਾਂਜੀ, ਤੇ ਹੁਣ ਹੁਣ ਇਸ ਤਰ੍ਹਾਂ ਹੀ ਆ ਨਾ ਜੀ, ਬੈਂਕ ਦੇ ਵਿੱਚ ਮਤਲਬ ਸੋਨਾ ਰੱਖ ਕੇ ਤੇ 1,60,000 ਰੁਪਇਆ ਉੱਥੋਂ ਵੀ ਚੁੱਕਿਆ ਤੁਸੀਂ, ਠੀਕ ਹੈ ਜੀ ਗੱਲ? ਉਹ ਗਹਿਣੇ ਹੀ ਲਿਆ, ਠੀਕ ਹੈ, ਉਹ ਸੋਨਾ ਇਹਨਾਂ ਨੇ ਰੱਖਿਆ ਜੀ, ਸਾਡੇ ਕੋਲੇ ਸੋਨਾ ਹੈ ਨਹੀਂ ਸਰ। ਇਹਨਾਂ ਨੇ ਉਹ ਤੇ ਹੁਣ ਤੁਸੀਂ ਗੱਲਾਂ ਘਮਾਈ ਜਾਓ ਨਾ, ਤੁਸੀਂ ਅੰਮ੍ਰਿਤ ਛਕ ਕੇ ਤੇ ਤੁਸੀਂ ਠੇਕਾ ਚੁੱਕਿਆ ਨਾ, ਮਤਲਬ ਸੱਚ ਬੋਲਣ ਦਾ ਉਹ ਤੇ ਗੱਲ ਇਸ ਤਰ੍ਹਾਂ ਹੀ ਹੈ। ਹੁਣ ਤੁਸੀਂ ਇਹ ਦੱਸੋ ਵੀ ਅੱਗੋਂ ਤੁਸੀਂ ਜਿਹੜਾ ਜਿੱਥੇ ਮੁੰਡਾ ਅੱਗੇ ਵਿਆਹਣਾ ਉੱਥੋਂ ਕਿੰਨੇ ਝੋਲੀ ਚ ਪਾਉਣ ਦੇ ਕਰ ਲਿਆ? ਹੁਣ ਤੇ ਮੁੰਡਾ ਕੈਨੇਡਾ ਵਾਲਾ ਹੋ ਗਿਆ ਤੁਹਾਡਾ। ਮੈਂ ਵੀ ਝੋਲੀ ਪਾਉਣ ਦੀ ਗੱਲ ਸਰ ਕਰੀ, 3 ਲੱਖ ਰੁਪਏ ਦਾ ਚੈੱਕ ਆ ਮੇਰੇ ਕੋਲੇ, ਮੈਂ ਮੁੱਕਰਦਾ ਨਹੀਂ। ਨਹੀਂ, 3.5 ਲੱਖ ਰੁਪਇਆ ਸੇਵਾ ਸਿੰਘ ਦੇ ਨਾਂ ਦਾ ਚੈੱਕ ਲੈ ਕੇ ਬਾਏ ਮਤਲਬ ਪ੍ਰੂਫ ਤੁਸੀਂ ਝੋਲੀ, ਤੁਹਾਨੂੰ ਦੱਸਦਿਆਂ ਸ਼ਰਮ ਨਹੀਂ ਆਉਂਦੀ ਹੈਗੀ? ਮਿਲੀਅਨ ਲੋਕ ਦਾ ਮਤਲਬ ਸੁਣ ਰਿਹਾ ਇੱਥੇ, ਲੱਖਾਂ ਲੋਕ ਸੁਣ ਰਹੇ ਵਰਲਡ ਲੈਵਲ ਦੇ ਵਿੱਚ, 3.5 ਲੱਖ ਰੁਪਇਆ ਝੋਲੀ ਦੇ ਮੁੰਡੇ ਦੇ ਪਾਉਂਦੇ ਹੋ, ਕਿਹੜੇ ਤੁਸੀਂ? ਮੈਨੂੰ ਤੇ ਸਮਝ ਨਹੀਂ ਆਉਂਦੀ, ਹੁਣ ਤੁਹਾਨੂੰ ਮੈਂ ਕਵਾਂਗੀ ਅੱਗੋਂ। ਸੌਦਾ ਕਰਨ ਡਿਆ ਸੀਗੇ, ਮੈਂ ਲੈ ਲਿਆ, ਮੈਂ ਵਾਪਸ ਕਰ ਲਿਆ, ਮੈਂ ਇਉਂ ਕਰ ਲਿਆ, 3 ਸਾਲ ਨੂੰ ਤੁਹਾਡੀ ਘਰੇ ਚੰਗੀ ਭਲੀ ਰਹੀ ਆ, ਹੁਣ ਤੁਹਾਨੂੰ ਕੌੜੀ ਲੱਗਣ ਡਿਆ ਪਈ ਆ। ਦਿਮਾਗ ਤੋਂ ਵੀ ਕੰਮ ਕਰ ਲੋ, ਬੰਦਿਆਂ ਵਾਲਾ ਘਰ ਦੇ ਵਿੱਚ ਵੀ ਜ਼ਰੂਰਤ ਵੀ ਰੱਖੋ ਥੋੜੀ ਬਹੁਤੀ, ਇਹਨੂੰ ਹੁਣ ਵਿਆਹ ਕੇ ਲਿਆਂਦਾ ਕਰ, ਤੁਹਾਡੀ ਧੀ ਹੈਗੀ ਆ ਨਾ, ਬੇਟੀ ਦਾ ਵਿਆਹ ਤੇ ਜ਼ਮੀਨ ਵੇਚੀ ਮੈਂ, ਤੁਹਾਡੇ ਘਰੇ ਬੇਟੀ ਹੈਗੀ ਹੈ, ਤੁਹਾਨੂੰ ਪਤਾ ਜਾਵੇ ਲੱਗ ਜਾਵੇ ਤੁਹਾਡੀ ਬੇਟੀ ਨੂੰ ਵੀ ਇਸ ਤਰ੍ਹਾਂ 4 ਸਾਲ ਬਾਅਦ ਰੱਖ ਕੇ ਤੇ ਮੁੜ ਕੇ ਕਹੋ ਵੀ ਇਹ ਆਪੇ ਚਲੀ ਜਾਂਦੀ ਪੇਕੇ ਤੇ ਆਪੇ ਹੀ ਆ ਜਾਂਦੀ ਉਤੋਂ, ਤੇ ਰੋਟੀਆਂ ਪਕਾਉਣ ਨੂੰ ਲਿਆਂਦੀ ਸੀ ਨਾ ਤੁਸੀਂ ਨੌਕਰਾਣੀ, ਕੁਛ ਸੰਗਾ ਕਰੋ। ਇੰਨੀ ਗੱਲ ਕਹਿੰਦੇ ਵੀ ਅਮਰਤ ਛਕਿਆ ਅਸੀਂ ਤਾਂ 7 ਲੱਖ ਰੁਪਏ ਦਾ ਚੈੱਕ ਝੋਲੀ ਪਾ ਲਿਆ। ਨੈਕਸਟ ਕਾਲ ਪਲੀਜ਼। ਨੰਬਰ 4 ਕਾਲ ਲਾਈਨ ਤੇ ਹੋ। ਹੈਲੋ ਜੀ, ਲਾਈਨ ਤੇ ਬੋਲੋ ਸਰ। ਹਾਂਜੀ ਬਸ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਜਿਹੜੀ ਲੈਂਗੁਏਜ ਬੋਲਦੇ ਆ ਨਾ, ਗਲਤ ਫਲਦੇ ਕੁੜੀ ਦਾ, ਉੱਥੇ ਜੀ ਲੱਗਦਾ ਉੱਥੇ ਜੀ ਲੱਗਦਾ, ਇਹਨਾਂ ਨੂੰ ਤੁਸੀਂ ਕਿਉਂ ਨਹੀਂ ਚੜਕਦੇ? ਆਪਾਂ ਡੀਲਿੰਗ ਨਾ ਕਰੀ ਸ਼ੋਅ ਨੂੰ, ਤੁਹਾਡੇ ਮੁਤਾਬਕ ਕੌਣ ਗਲਤ ਕੌਣ ਸਹੀ ਹੈ ਸਰ? ਆ ਜਿਹੜਾ ਕਹਿੰਦੇ ਕੁੜੀ ਦਾ ਉੱਥੇ ਜੀ ਲੱਗਦਾ, ਕੁੜੀ ਦਾ ਉੱਥੇ ਕੀ ਆ, ਉੱਥੇ ਕੁੜੀ ਦਾ ਜੀ ਲੱਗਦਾ, ਕੋ ਪੇਕੀ ਕਿਉਂ ਲੱਗਦਾ, ਸੌਰੀ ਕਿਉਂ ਲੱਗਦਾ, ਇਹ ਗਲਤ ਗੱਲਾਂ ਨਹੀਂ ਆਉਂਦੀਆਂ। ਨੈਕਸਟ ਕਾਲ ਪਲੀਜ਼। ਆ ਨੰਬਰ 3 ਕਾਲ ਲਾਈਨ ਤੇ ਸੀ ਜੀ। ਬਾਸੀ ਸਾਹਿਬ
हेलो जी करियो सर सर ਤੁਸੀਂ ਇਹਨਾਂ ਨੂੰ ਕਿਉਂ ਟਾਈਮ ਦਿੰਦੇ ਹੋ ਜੀ ਜਿਹੜੇ ਆ ਬਕਵਾਸ ਕਰਦੇ ਆ ਇੱਥੇ ਆ ਜਿਓ ਅੰਕਲ ਸਿਆਣਾ ਬਹਿਣਾ ਹੈਗਾ ਉਹ ਸ਼ਰਮ ਨਹੀਂ ਆਉਂਦੀ ਚਲੋ ਹੁਣ ਆਪਾਂ ਉਸ ਗੱਲ ਨੂੰ ਛੱਡੀਏ ਸੀ ਆਪਾਂ ਸ਼ੋਅ ਨੂੰ ਡੀ ਰਲਿੰਗ ਨਾ ਕਰੀਏ ਨੈਕਸਟ ਲਾਈਨ ਨੰਬਰ 4 ਕਾਲਰ ਪਲੀਜ਼ ਸਰ ਪਲੀਜ਼ ਪਲੀਜ਼ ਹੁਣ ਉਸ ਬਜ਼ੁਰਗ ਬਾਰੇ ਕੋਈ ਗੱਲ ਨਾ ਕਰੋ ਹੁਣ ਤੁਸੀਂ ਆਪਣੇ ਵਿਚਾਰ ਰੱਖੋ ਹੁਣ ਉਸ ਨੂੰ ਤੁਸੀਂ ਫਾਲੋ ਨਾ ਕਰੋ ਪਲੀਜ਼ ਕੈਂਡੀ ਮੇਰੇ ਪਾਸ ਇੱਕ 76 ਏਕੜ ਜ਼ਮੀਨ ਹੈ ਲੇਕ ਤੇ ਔਰ ਇਹਦੇ ਵਿੱਚੋਂ ਕੋਈ 20,000 ਕਿਰਾਇਆ ਆ ਰਿਹਾ ਮਹੀਨੇ ਦਾ अगर थोड़े विच कोई इंटरस्टेड है इस प्रॉपर्टी के मालिक बनना 76 एकड़ जमीन का जिसे 20,000 किराया आ रहा है तो यह प्रॉपर्टी बड़ी सस्ती बिक रही है कॉल कर लो 437-422-8000 से कॉल करो अते जमीन का टुकड़ा खरीद लो 76 एकड़ जमीन जिस पर तुम घर बना सकते हो ये 2 एकड़ 5,000 एक घर है 3,000 एक 12,000 स्पेस रेंट पर आ वो किराया आ रहा टोटल 20,000 इनकम है इस जमीन की इस वेले सो 76 एकड़ जमीन लेक के उपर है सो कॉल करो 437-422-8000 इतने घर के घर बना सकते हो 437-422-8000 से कॉल कर सकते हो जी हाँ सर नैक्सट कॉल प्लीज नंबर 4 कॉलर नंबर 4 लाइन से बोलो जी बोलो हाँ जी सत जी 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 बस जी देखो नौ तो रखा बंदे ने अपने बजुर्ग ने सेवा सिंह जी है ना जी सेवा करा रहे हैं झोली के पैसे पवा के कोई तो ठीक है जी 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 कुड़ी वाले तो सेवा वो होंगी भी हाथ जोड़ो कुछ लेना नहीं देना जिन्हें कुड़ी रख देती थोड़ा उन्हें कुछ नहीं रखा ठीक है जी जी कह रही हूं और ये तो सबूत सानू मिल गया तो इन्हें कुड़ी वाले तो पैसे ले आ पहली गल तो मैं कहना इन्हों की जिंदगी जो कच्ची बन गई है तो लभी आवे नंबर 2 जो सेवा सिंह पैसे देने पे जिन्हें कुड़ी लगे उदने दुगने मिलने चाहिए आ मुंडा यदा कनेडा आ गया कुड़ी ने गाह भी अपनी जिंदगी देखनी है जी ठीक है प्लस सेवा सिंह जी मैं कह रहा यह ना कहो भी तुम अमृत छकिया सहु खा के सच्चे हो जाना जब उपर वाले की कभी उखी सेवा पै जाती है उतो उत्ते झली नहीं जानी प्लीज इंसाफ करो सत श्रीकाल जी ओके नेक्स्ट कॉल प्लीज हेलो जी कह रहे हो सत श्रीकाल जी हेलो तुम लाइन थे सर हाँ जी सत श्रीकाल भाजी हेलो ਵੀਰ ਜੀ ਗੱਲ ਕਰੋ ਤੁਸੀਂ ਲਾਈਨ ਤੇ ਹਾਂਜੀ ਹਾਂਜੀ ਬਾਈ ਜੀ ਮੈਂ ਸੌਰੀ ਫੋਰ ਡਿਸਟਰਬਿੰਗ ਬਾਈ ਅਸਲ ਵਿੱਚ ਮੈਂ ਤੁਹਾਨੂੰ ਦੱਸਣਾ ਗੱਲ ਹੁਣ ਵਿੱਚ ਕਈ ਬੰਦੇ ਆ ਕੇ ਐਵੇਂ ਫਾਲਤੂ ਗੱਲਾਂ ਕਰੀ ਜਾਂਦੇ ਆ ਹਰ ਬੰਦਾ ਇੰਡੀਆ ਬੈਠਾ ਹਰ ਬੰਦਾ ਚਾਹੁੰਦਾ ਵਾ ਕਿਉਂਕਿ ਹਰ ਬੰਦਾ ਕਰੋੜਪਤੀ ਨਹੀਂ ਹੁੰਦਾ ਹਰ ਬੰਦਾ ਚਾਹੁੰਦਾ ਵੀ ਸਾਡੇ ਬੱਚੇ ਦਾ ਫਿਊਚਰ ਬਣੇ ਹੈ ਨਾ ਇਸ ਕਰਕੇ ਬੰਦਾ ਉਹ ਬੰਦੇ ਕੋਈ ਝੂਠ ਤਾਂ ਬੋਲੇ ਨਹੀਂ ਹੈਗੇ ਉਹਨੇ ਸਹੀ ਗੱਲ ਕਹਿ ਰਹੇ ਆ ਵੀ ਹਾਂ ਸਾਡੇ ਕੋਲ ਪੈਸਿਆਂ ਦੀ ਕਮੀ ਆ ਚਲੋ ਇੱਕ ਕੁੜੀ ਵਾਲੇ ਵੀ ਚਾਹੁੰਦੇ ਸੀ ਸਾਡੀ ਕੁੜੀ ਬਾਹਰ ਚਲੀ ਜਾਵੇ ਹਾਂ ਮੰਨਦੇ ਆ ਜੀ ਇਹਨਾਂ ਨੇ 3 ਲੱਖ ਰੁਪਇਆ ਦਿੱਤਾ ਉਹਨਾਂ ਨੂੰ ਝੋਲੀ ਚ ਪਾਇਆ ਤੇ ਉਹ ਸਰਦਾਰ ਸਾਹਿਬ ਝੂਠ ਨਹੀਂ ਬੋਲੇ ਬਿਲਕੁਲ ਸੱਚ ਬੋਲੇ ਤੇ ਕੁੜੀ ਜ਼ਿਆਦਾ ਓਵਰ ਸਮਾਰਟ ਬਣਦੀ ਆ ਕਿਉਂਕਿ ਦੇਖੋ ਤੁਹਾਡਾ ਰੋਜ਼ ਦਾ ਕੰਮ ਆ ਦੇਖੋ ਤੁਹਾਡੇ ਨਾਲ ਉਹਨੇ ਗੱਲ ਕਰੀ ਪਹਿਲਾਂ ਉਦੋਂ ਕੁੜੀ ਕਹਿ ਰਹੀ ਆ ਵੀ ਫੀਸ ਦਿੱਤੀ ਆ 15.5 ਲੱਖ ਰੁਪਇਆ ਸੀ ਪਰ ਜਦੋਂ ਤੁਸੀਂ ਦੁਬਾਰੇ ਗੱਲ ਕਰੀ ਉਹਦੇ ਨਾਲ ਤੇ ਦੇਖੋ ਤੁਸੀਂ ਉਹ ਇਸ ਗੱਲ ਦੇ ਵਿੱਚ ਝੂਠੀ ਨਿਕਲੀ ਉਹ ਫੀਸ ਨਹੀਂ ਹੈਗੀ ਜੀ ਉਹ ਤਾਂ ਚਾਹੇ ਇੰਡੀਆ ਵਿਆਹ ਕਰਦੇ ਚਾਹੇ ਇੱਥੇ ਕਰਦਾ ਜਿੱਥੇ ਮਰਜ਼ੀ ਕਰਦੇ ਪੈਲਸ ਦਾ ਖਰਚਾ ਜਾਂ ਹੋਰ ਆ ਲੱਟਰ ਪੱਟਰ ਸੋਨਾ ਪਾਇਆ ਇਹ ਚੀਜ਼ਾਂ ਥੋੜੀ ਗਿਣ ਕੇ ਤੂੰ ਕਹਿ ਸਕਦੇ ਵੀ ਕੁੜੀ ਮੁੰਡੇ ਨੂੰ ਫੀਸ ਦਿੱਤੀ ਆ ਹਾਂ ਹੈਲਪ ਜਿਹੜਾ ਸੋਨਾ ਜੇ ਬਾਕੀ ਆਪਾਂ ਬੰਦੇ ਵਿੱਚ ਕਹੀ ਜਾਂਦੇ ਵੀ ਹਾਂ ਸ਼ਰਮ ਨਹੀਂ ਆਉਂਦੀ ਜੇ 1,60,000 ਲੈ ਲਿਆ ਬਾਈ ਜੀ ਆਪਾਂ ਰਿਸ਼ਤੇ ਦਾ ਦਿਓ ਬਾਈ ਸਾਹਿਬ ਮੇਰਾ ਨੰਬਰ ਹੈ ਜੀ ਜੀ ਬਾਈ ਸਾਹਿਬ ਸਤਿ ਸ਼੍ਰੀ ਅਕਾਲ ਸੰਦੀਪ ਬੋਲ ਰਿਹਾ ਜੀ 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 ਹਾਂਜੀ ਬਾਈ ਸਾਹਿਬ ਮੈਨੂੰ ਲੱਗਦਾ ਜੀ ਆ ਲੇਡੀਜ਼ ਗਲਤ ਹੈਗੇ ਨੇ ਵੈਸੇ ਵੀ ਜਿਹੜਾ ਮੁੰਡਾ ਰਵਰਦੀਪ ਜੋ ਵੀ ਨਾਮ ਹੈ ਬਸ ਤਾਂ ਪਤਾ ਹੈ ਕੁੜੀ ਜੀ ਲੱਗਦਾ ਹੈ ਹਾਂਜੀ ਇਹਨਾਂ ਦੀ ਸ਼ਕਲ ਦੇਖੋ ਤੇ ਨਕਲੀ ਮੁੱਛਾਂ ਲਾਈ ਹੁੰਦੀਆਂ ਇਹਨਾਂ ਨੇ गौत पंजाब च प्लीज शक्ला नहीं गल ना करे करो अकला नहीं गल करे करो ये बहुत जरूरी है हम समस्या ये है कि साडे समाज दे विच ये कुड़ी क्लेम कर रही है कि मेरे घरदियां ने मेरे घर वाले नूं कैनेडा भेजन की खातर 15 लाख रुपया खर्चिया और दूजे पासे डबल एम ए लड़की है मेरा सवाल इस लड़की नूं कि डबल एम ए की हुई है तू आप खुद आइलट क्यों नहीं की थी? आप क्यों नहीं कैनेडा विच आई तो 15 लाख रुपया तू क्यों दिता मां बाप ने क्लेम किया ये पैसे असी लाए आ कोई शक नहीं कि 3.5 लाख का इन्होंने चैक दिता आ मुंडे ने झोली पाया पर चैक का जो दिता गया वह पेएबल टू मुंडे के पे के ना सेवा सिंह दिता मेरा सवाल है कि क्यों बच्चे ना तो होना चाहिए सगा फिर उस तो अलावा कि 6 लाख के गहने बनाए गए आ लड़की पूछया गया गहने कितने आ गुरविंदर कह रही है कि गहने मेरे सहुरे कोल है सहुरे कह रहे कुड़ी दे कोल है कुड़ी वाले ने बैंक में रख के उहदे अगेंस्ट 1,60,000 रुपया करदा सीगा जिहड़ा कि मुंडे नूं फीस तारन दे विच असीं लिया आ
ਜਿਹੜਾ ਤੁਸੀਂ ਵਾਪਸ ਕਰ ਦਿੱਤਾ ਆ। ਗਵਿੰਦਰ ਉਹ ਗਹਿਣੇ ਜਿਹੜੇ ਸੈੱਟ ਹੈ ਤੇਰਾ ਕਿੱਥੇ ਆ ਉਹ? ਹੈਲੋ, ਜਿਹੜਾ ਗਹਿਣੇ ਦਾ ਸੋਨੇ ਦਾ ਸੈੱਟ ਹੈ ਉਹ ਕਿਹਦੇ ਕੋਲ ਆ? ਬੈਂਕ ਵਿੱਚ ਆ ਜਾਂ ਕਿਹਦੇ ਕੋਲ ਆ? ਬੈਂਕ ਚ ਇਹਨਾਂ ਨੇ ਸਰ ਮੈਨੂੰ ਨੀ ਪਤਾ ਇਹਨਾਂ ਨੇ ਬੈਂਕ ਚ ਰੱਖੇ ਕਿੱਥੇ ਰੱਖੇ ਸਰ ਮੈਨੂੰ ਨੀ ਪਤਾ। ਇਹਨਾਂ ਨੇ ਇਹ ਕਹਿੰਦੇ ਨੇ ਬੈਂਕ ਚ ਤਾਂ ਫਿਰ ਬੈਂਕ ਚ ਹੀ ਹੋਣਾ ਸਰ। ਨਹੀਂ ਪਰ 1,60,000 ਰੁਪਈਆ ਉਹ ਕਿੱਥੋਂ ਲਿਆ ਫਿਰ? ਉਹ ਮੇਰੇ ਫਾਦਰ ਲੋ ਤੋਂ ਲੈਤਾ ਸਰ, ਮੇਰੇ ਡੈਡੀ ਦੇ ਮੇਰੇ ਫਾਦਰ ਲੋ ਦੇ ਖਾਤੇ ਚ ਆ ਗਏ, ਮੇਰੇ ਡੈਡੀ ਤੋਂ ਲੈਤੇ ਪੀਲੇ ਬੰਗਾਲੇ ਤੋਂ ਬੈਠਣਾ, ਮੇਰੇ ਫਾਦਰ ਲੋ ਦੇ ਖਾਤੇ ਚ ਆ ਗਏ 1,60,000। ਸਾਡੇ ਕੋਲ ਤਾਂ ਉਹ 1,60,000 ਦੀ ਸਟੇਟਮੈਂਟ ਵੀ ਹੈਗੀ ਹੈ ਸਰ। ਨਹੀਂ 1,60,000 ਰੁਪਈਆ ਉਹ ਕਹਿੰਦੇ ਆ ਕਿ ਤੁਹਾਡੇ ਫਾਦਰ ਨੇ ਇਹ ਗਹਿਣਿਆਂ ਦੇ ਬਦਲੇ ਬੈਂਕ ਚੋਂ ਲਿਆ ਆ। ਨਹੀਂ ਸਰ, ਅਸੀਂ ਮੇਰੇ ਪਾਪਾ ਨੇ ਆਰਤੀ ਤੋਂ ਚੱਕ ਕੇ ਦਿੱਤਾ ਹੈਗਾ ਸਰ, ਸਾਡੇ ਕੋਲ ਸਟੇਟਮੈਂਟ ਹੈਗੀ ਆਰਤੀ ਤੇ, ਆਰਤੀ ਤੋਂ ਚੱਕ ਕੇ ਖੁਦ ਦਿੱਤਾ ਮੇਰੇ ਫਾਦਰ ਲੋ ਨੇ, ਮੇਰੇ ਫਾਦਰ ਨੇ ਸੱਚ ਫਾਦਰ ਲੋ ਨੇ। ਸੇਵਾ ਸਿੰਘ ਤੁਸੀਂ ਕੀ ਕਲੇਮ ਕਰਦੇ ਹੋ ਕਿ 1,60,000 ਰੁਪਈਆ ਆ ਉਹ ਜਿਹੜਾ ਸੋਨੇ ਦਾ ਸੈੱਟ ਹੈ ਉਹਦੇ ਬਦਲੇ ਲਿਆ ਬੈਂਕ ਚੋਂ? ਹਾਂਜੀ, ਉੱਥੋਂ ਮੈਂ ਬੈਂਕ ਚੋਂ ਸੈੱਟ, ਮੈਂ ਵਿਆਹ ਕਰਾਂ ਹਰ ਮਹੀਨੇ ਮੇਰੇ ਕੋਲ ਬਹੁਤ ਐਂਟਰੀਆਂ ਜੀ ਉੱਥੋਂ ਦੀਆਂ, ਜਿਹਨਾਂ ਤੱਕ ਇਹਦੇ ਡੈਡੀ ਦੇ ਖਾਤੇ ਦੀਆਂ ਐਂਟਰੀਆਂ ਮੇਰੇ ਕੋਲੇ। ਉਹ ਕਾਹਦੀ ਐਂਟਰੀਆਂ? ਜਿਹਦੇ ਵਿੱਚ ਹਾਂਜੀ ਉਹ ਵਿਆਜ ਦੀਆਂ ਐਂਟਰੀਆਂ ਮੈਥੋਂ ਦੋਵਾਂ ਮਹੀਨਾ ਤਿੰਨਾਂ ਮਹੀਨਾ, ਕਦੇ 12,000 ਕਦੇ 7,000 ਰੁਪਇਆ ਵਿਆਜ, 2 ਰੁਪਇਆ ਮੈਨੂੰ ਵਿਆਜ ਲਾਇਆ ਜੀ। ਉਹ ਵਿਆਜ ਜਿਹੜਾ ਤੁਸੀਂ ਦਿੰਦੇ ਹੋ? ਹਾਂਜੀ ਵਿਆਜ ਅਸੀਂ ਭਰਦੇ ਰਹੇ, ਪਰ 63,000 ਮੈਂ ਇਕੱਠਾ ਭਰਿਆ, ਮੇਰੇ ਕੋਲ ਐਂਟਰੀਆਂ ਮੈਂ ਬਕਾਇਦਾ ਪਾ ਸਕਦਾ ਜੀ ਫੋਟੋ ਵੀ। ਜਾਣੀ ਕਿ 1,60,000 ਰੁਪਈਆ ਜਿਹੜਾ ਤੁਸੀਂ ਲਿਆ ਆ ਉਹ ਸੈੱਟ ਬੈਂਕ ਵਿੱਚ ਰੱਖ ਕੇ ਉਹਦੇ ਉਹਦੇ ਬਦਲੇ ਅਗੇਂਸਟ ਤੁਸੀਂ ਪੈਸੇ ਲਏ ਜਿਹੜੇ ਤੁਹਾਨੂੰ ਮੁੰਡਾ ਕੈਨੇਡਾ ਭੇਜਣ ਦੇ ਵਾਸਤੇ ਤੁਸੀਂ ਵਰਤੋਂ ਚ ਲਿਆਂਦੇ ਪੈਸੇ ਉਹ? ਹਾਂਜੀ, ਜਦੋਂ ਹੋ ਗਿਆ ਸੀਗਾ ਆਪਣਾ ਇੱਥੇ ਲੱਗ ਗਿਆ ਸੀਗਾ ਲੋਕਡਾਊਨ ਵੇਲੇ, ਉਦੋਂ ਦੀ ਗੱਲ ਹੈਗੀ ਫੀਸ ਘੱਟ ਗਈ ਸੀ, ਇਹਦੇ ਅਸੀਂ ਕੋਈ ਪਾ ਦਿੰਦੇ ਹਾਂ, ਜਦੋਂ ਇਹਨਾਂ ਨੇ ਕਿਹਾ ਇਹਨਾਂ ਨੇ ਫਿਰ ਸੋਨਾ ਪਿਆ ਜਿਹੜਾ ਉਹ ਰੱਖਤਾ ਉੱਥੇ ਜੀ। ਅਸੀਂ ਤਾਂ ਹੁਣ ਸੋਨਾ ਜਿਹੜਾ ਬੈਂਕ ਦੇ ਕੋਲ ਹੈ? ਹਾਂਜੀ, ਪੀਲੀ ਬੰਗਾ ਜੀ ਬੈਂਕ ਦੇ ਕੋਲ, ਇਹਨਾਂ ਦੇ ਕੋਲੇ ਜੀ। ਹਾਂਜੀ, ਇਹਦੇ ਡੈਡੀ ਨੇ ਰੱਖਿਆ ਜੀ। ਉਹ ਪੈਸਾ ਜਿਹੜਾ ਸੋਨਾ ਆ ਉਹ ਇਹਨਾਂ ਡੈਡੀ ਦੇ ਨਾਂ ਤੇ ਆ? ਹਾਂਜੀ, ਉਹਦੇ ਨਾਂ ਤੇ, ਉਹਨਾਂ ਨੇ ਮੇਰੇ ਖਾਤੇ ਚ ਪੈਸਾ 1,60,000 ਪਾਇਆ ਸੀ, ਜਿਹਦੇ 96,000 ਮੈਂ ਵਾਪਸ ਕਰਦਾ, ਬਾਕੀ ਮੈਂ ਇਹਨਾਂ ਦਾ ਦੇਣਾ ਜੀ। ਸੋਨੇ ਦੀ ਕੀਮਤ ਕਿੰਨੀ ਹੈ ਵੈਸੇ? ਉਹ ਸੋਨੇ ਦੀ ਕੀਮਤ ਆ ਜੀ, ਮਾਰਕੀਟ ਦੇ ਹਿਸਾਬ ਨਾਲ ਵਾਧਾ ਕਰਦਾ ਰਹਿੰਦਾ ਜੀ। 8 ਤੋਲੇ ਸੋਨਾ ਦੱਸਦੇ ਸੀ ਕਿ ਵੀ ਇਹਨਾਂ ਨੇ ਲਿਆ ਹੈ, ਪਹਿਲਾਂ ਤਾਂ ਅਸੀਂ ਇਹਨੂੰ ਕਹੇ ਸੋਨਾ ਲੈਣਾ ਨੀ ਸੀ, ਜਦੋਂ ਆਪਾਂ ਨੂੰ ਪੈਸੇ ਦੀ ਲੋੜ, ਆਪਾਂ ਤਾਂ ਉਹ ਤੇ ਵਿਆਜ ਪਈ ਜਾਂਦਾ। ਮੈਂ ਇੱਥੋਂ ਕਾਰਤੀਏ ਤੋਂ ਮੇਰੇ ਫਾਦਰ ਨਾਲ 6,00,000 ਰੁਪਇਆ ਮੈਨੂੰ ਵਿਆਜੂ ਲੈ ਕੇ ਦਿੱਤਾ, ਉਹ ਮੈਂ ਇੱਥੋਂ ਮੁੜਿਆ ਨੀ ਅਜੇ ਤੱਕ ਜੀ। ਤੁਸੀਂ ਮੁੰਡੇ ਨੂੰ ਭੇਜਣ ਲਈ ਜਿਹੜੀ ਫੀਸ ਤਾਰੀ ਆ ਆਪ ਤਾਰੀ ਆ, ਨਾ ਕਿ ਕੁੜੀ ਦੇ ਪੇਕਿਆਂ ਨੇ ਤਾਰੀ ਆ? ਹਾਂਜੀ, ਮੈਂ ਆਪ ਤਾਰੀ, ਪਹਿਲਾਂ ਤਾਂ ਮੇਰੀ ਬੇਟੀ ਸੀਗੀ, ਉਦੋਂ ਜੀ ਮੈਂ 2.5 ਕਨਾਲ ਜ਼ਮੀਨ ਵੇਚੀ, ਮੁੰਡਾ ਭੇਜਣ ਵੇਲੇ ਉਦੋਂ ਮੈਂ 1 ਕਿੱਲਾ ਜ਼ਮੀਨ ਵੇਚੀ, ਮੇਰੇ ਕੋਲ ਉਹਦਾ ਬਕਾਇਦਾ ਜਮਾਬੰਦੀ ਮੈਂ ਭੇਜ ਸਕਦਾ ਜੀ। ਨਾ ਤੁਸੀਂ, ਮੈਨੂੰ ਸਮਝ ਨਹੀਂ ਆਉਂਦੀ, ਜਦੋਂ ਤੁਸੀਂ ਪੈਸੇ ਆਪ ਲਾਉਣੇ ਸੀਗੇ ਤਾਂ 1.5 ਲੱਖ ਰੁਪਈਏ ਬਦਲੇ ਤੁਸੀਂ ਆਪਣੀ ਮੁੰਡੇ ਦੀ ਜ਼ਿੰਦਗੀ ਕਿਉਂ ਬਰਬਾਦ ਕੀਤੀ ਆ? ਇੱਕ ਮੁੰਡੇ ਦੀ ਉਮਰ ਘੱਟ ਆ ਤਾਂ ਇੱਕ ਜ਼ਿਆਦਾ ਕੁੜੀ ਪੜ੍ਹੀ ਲਿਖੀ ਆ, ਉਹਦੇ ਨਾਲ ਵਿਆਹ ਕਿਉਂ ਕੀਤਾ ਫਿਰ? ਹਾਂਜੀ ਸਰ, ਸੁਣੋ ਮੇਰੇ ਕੋਲੋਂ ਪਹਿਲਾਂ ਇਸ ਗੱਲ ਦਾ ਮੈਂ ਜਵਾਬ ਦਿੰਦਾ ਜੀ। ਹਾਂ ਇਹਦੇ ਵਿੱਚ ਇਹ ਗੱਲ ਹੋਈ ਸੀ, ਮੇਰੇ ਬੇਟੇ ਦੀ ਉਮਰ 21 ਸਾਲ ਸੀ, ਇਹਦੀ ਉਮਰ 27 ਸਾਲ ਤੇ ਕੁਛ ਮਹੀਨੇ ਸੀ, ਇਹਨਾਂ 7 ਸਾਲਾਂ ਦਾ ਫਰਕ ਸੀ, ਜਿਹੜੀ ਵਿਚੋਲਾ ਆਇਆ ਸੀ ਸੰਨ ਦੇ ਵਿੱਚ। ਨਹੀਂ ਇਹ ਕਹਿੰਦੇ, ਹੋਲਡ ਔਨ ਹੋਲਡ ਔਨ, ਇਹ ਕਹਿੰਦੇ 2 ਸਾਲ ਦਾ ਫਰਕ ਹੈ। ਗੁਰਵਿੰਦਰ ਤੂੰ ਕਹਿੰਦੀ ਕਿ ਮੇਰੇ ਹਸਬੈਂਡ 2 ਸਾਲ ਛੋਟੇ, ਤੂੰ 2 ਸਾਲ ਵੱਡੀ ਹੈ, ਝੂਠ ਬੋਲ ਰਹੀ ਹੈ? ਨਹੀਂ ਸਰ, ਇਹਨਾਂ ਨੇ ਸਾਨੂੰ ਦੱਸਿਆ ਸੀਗਾ ਕਿ 2 ਸਾਲ ਹੀ, ਕਹਿੰਦੇ ਛੋਟਾ ਤੇ 2 ਸਾਲ ਛੋਟਾ ਆਂਦੇ, ਇਹਨਾਂ ਨੇ ਸਰ ਸਾਨੂੰ ਦੱਸਿਆ ਸੀਗਾ। ਨਹੀਂ ਹੁਣ 2 ਸਾਲ ਛੋਟਾ ਜਾਂ ਮਤਲਬ 6 ਸਾਲ ਛੋਟਾ ਆ ਸਰ, ਉਹਨਾਂ ਨੂੰ ਹੁਣ ਛੱਪੇ ਸਰ ਝੂਠ ਬੋਲੀ ਜਾਂਦੇ ਹੁਣ ਸਰ, ਉਹਨਾਂ ਨੂੰ 26ਵਾਂ ਸਾਲ, ਉਹਨਾਂ ਨੂੰ 26 ਸਾਲਾਂ ਦੀ ਹੋ ਚੁੱਕੀ, ਉਹਨਾਂ ਨੂੰ 27ਵਾਂ ਲੱਗ ਚੁੱਕੀ ਹੈ ਮਈ ਤੋਂ। ਤੁਹਾਡੀ ਕਿੰਨੀ ਉਮਰ ਹੈ ਇਸ ਵੇਲੇ? ਮੇਰੀ ਸਰ 28 ਸਾਲ ਹੈ ਮੇਰੀ ਉਮਰ ਇਸ ਵੇਲੇ। ਤੇ ਤੁਹਾਡੇ ਹਸਬੈਂਡ ਦੀ? ਮੈਨੂੰ 29ਵੇਂ ਸਾਲ ਲੱਗ ਚੁੱਕਿਆ ਸਰ, ਮੈਂ ਝੂਠ ਕਿਉਂ ਬੋਲਾਂ, ਮੈਨੂੰ 29ਵੇਂ ਸਾਲ ਜੀ ਲੱਗ ਚੁੱਕਿਆ, ਉਹਨਾਂ ਦੀ 26 ਸਾਲ ਦੀ ਉਮਰ ਹੋ ਚੁੱਕੀ, ਉਹਨਾਂ ਨੂੰ 27ਵੇਂ ਲੱਗ ਚੁੱਕਿਆ। ਜਨਮ ਡੇਟ 1990 ਦੀ ਆ ਕਾਗਜ਼ਾਂ ਦੇ ਵਿੱਚ ਤੇ ਮੁੰਡੇ ਦੀ ਸਰ ਮੇਰੀ ਉਮਰ, ਹਾਂਜੀ ਮੇਰੀ ਸਰ ਮੇਰੀ ਸਕੂਲ ਡੇਟ, ਮੇਰੀ ਸਕੂਲ ਡੇਟ ਤੇ ਗਲਤ ਲਿਖੀ ਗਈ ਹੈ ਸਰ। ਡੇਟ ਆਫ ਬਰਥ ਕਿੰਨੀ ਆ ਮੁੰਡੇ ਦਾ? ਭਾਈ ਮੈਨੂੰ ਬੋਲ ਲੈਂਦੇ ਹੋ, ਮੁੰਡੇ ਦਾ 97 ਦਾ ਜੀ ਤੇ ਗੁੱਡੀ ਦਾ 90 ਦਾ ਜੀ। ਅਤੇ ਫਿਰ 7 ਸਾਲ ਦਾ ਫਰਕ ਹੈ, ਇਹ ਤਾਂ ਫਿਰ ਮੁੰਡੇ ਵਾਲਿਆਂ ਨੇ ਵੀ ਉਨਾ ਹੀ ਦੇਖਣਾ, ਕੁੜੀ ਵਾਲਿਆਂ ਨੇ ਵੀ ਉਨਾ ਹੀ ਦੇਖਣਾ ਸੀਗਾ। ਨਹੀਂ ਪਰ ਕੁੜੀ ਕਲੇਮ ਕਰ ਰਹੀ ਆ ਕਿ 2 ਸਾਲ ਮੇਰੇ ਤੋਂ ਛੋਟਾ ਆ, ਕੁੜੀ ਇਹ ਕਲੇਮ ਕੀਤਾ ਇਹ? ਹੈਲੋ, ਹਾਂ ਹਾਂ ਸਰ, ਮੈਂ ਬੋਲ ਸਕਦੀ ਹਾਂ ਸਰ? ਮੇਰੀ ਮਾਰਕਸ਼ੀਟ ਤੇ ਮੇਰੇ ਦਾਦਾ ਜੀ ਨੇ ਮੇਰੀ ਗਲਤ ਡੇਟ ਲਗਾਈ ਹੈ, ਮੇਰੀ ਉਮਰ 1995 ਦਾ ਮੇਰਾ ਜਨਮ ਹੈ ਵੈਸੇ, ਇਹਦੀ ਮੇਰੇ ਦਾਦਾ ਜੀ ਨੇ ਜਿਵੇਂ ਪਹਿਲਾਂ ਵਾਲੇ ਅਨਪੜ੍ਹ ਕੋਪੀ ਖੋਲਦੇ ਸੀ ਉਹ ਲਿਖਾਤੀ ਸੀਗੀ, ਵੈਸੇ ਤਾਂ ਮੇਰੀ ਜਨਮ 1995 ਦੀ। 1 ਸਾਲ 2 ਸਾਲ ਹੋ ਸਕਦਾ ਕਿ 7 ਸਾਲ ਦਾ ਫਰਕ ਹੋ ਸਕਦਾ ਹੈ? 7 ਸਾਲ ਦਾ ਬੱਚਾ ਜਿਹੜਾ ਇੱਕਦਮ ਕਿੱਦਾਂ ਕੌਣ ਲੱਗ ਦੂਗਾ, ਪਾਗਲ ਹੈ ਬੰਦਾ?
7 ਸਾਲ ਤੁਹਾਡੀ ਉਮਰ 1 ਜਾਂ 2 ਸਾਲ ਹੋ ਸਕਦੀ ਹੈ ਇਕੱਠੀ 7 ਸਾਲ ਵਧਾ ਕੇ ਲਿਖਣੀ ਇਜ਼ ਨੌਨਸੈਂਸ ਛੋਟੀ ਉਮਰ ਦੇ ਵਿੱਚ ਹਾਂਜੀ ਸਰ ਛੋਟੀ ਉਮਰ ਦੀ 7 ਸਾਲ ਵਿੱਚ ਮੇਰੇ ਬ੍ਰਦਰ ਤੇ ਜਿਹੜੇ ਸਿਸਟਰ ਸਰ ਉਹਨਾਂ ਦਾ 6 ਮਹੀਨੇ ਦਾ ਫਰਕ ਪਾ ਰੱਖਿਆਗਾ ਮੇਰੇ ਦਾਦਾ ਜੀ ਸਰ ਪਾਈ ਲਿਖਾ ਕੇ ਆਏ ਸੀਗੇ ਤੇਰੇ ਦਾਦਾ ਜੀ ਕਿੱਥੇ ਨੇ ਮਿੰਦਿਆ ਉਹ ਫੜ ਕੇ ਲਿਆਓ ਜੀ ਦਾਦਾ ਜੀ ਦੀ ਡੈਥ ਹੋ ਚੁੱਕੀ ਹੈ ਸਰ ਉਹਨਾਂ ਦੀ ਡੈਥ ਹੋ ਚੁੱਕੀ ਹੈ ਮੇਰੇ ਦਾਦੇ ਨੇ ਸਰ ਮੈਂ ਤੁਹਾਨੂੰ ਮੇਰੇ ਬ੍ਰਦਰ ਗੁੱਡੀ ਤੁਹਾਡੇ ਫਾਦਰ ਸਾਹਿਬ ਨਾਲ ਅਸੀਂ ਗੱਲ ਕਰ ਸਕਦੇ ਹਾਂ ਮੇਰੇ ਫਾਦਰ ਸਾਹਿਬ ਸਰ ਮੇਰੇ ਉੱਥੇ ਹੈ ਝੋਨਾ ਸਿੱਟਿਆ ਵੇ ਦੁਕਾਨ ਤੇ ਮੇਰੀ ਮੰਮਾ ਹੈਗੀ ਉਹਨਾਂ ਨਾਲ ਗੱਲ ਕਰ ਸਕਦੇ ਤੁਸੀਂ ਮੈਨੂੰ ਦੱਸੋ ਕਿ 7 ਸਾਲ ਦਾ ਫਰਕ ਹੈ ਤੇਰੇ ਦਾਦੇ ਨੇ ਕਿਉਂ ਪਾਇਆ ਮੈਂ ਹੈਰਾਨ ਹਾਂ ਸਾਲ 2 ਸਾਲ ਦਾ ਫਰਕ ਹੈ ਅਨਪੜ੍ਹ ਸੀਗਾ ਉਹਨਾਂ ਨੂੰ ਪਤਾ ਨਹੀਂ ਸੀਗਾ ਅਨਪੜ੍ਹ ਸੀ ਸਰ ਪਹਿਲਾਂ ਦੇ ਲੋਕ ਆਈ ਲਿਖਾ ਕੇ ਜਾਂਦੇ ਸੀ ਪਹਿਲਾਂ ਦਾਦਾ ਜੀ ਨੇ ਮੇਰੇ ਵੱਡੇ ਸਿਸਟਰ ਤੇ ਬ੍ਰਦਰ ਦਾ ਜਿਹੜਾ ਐਡਮਿਸ਼ਨ ਕਰਾਇਆ ਸੀ ਉਹਨਾਂ ਦਾ ਵੀ ਹੀ 6 ਮਹੀਨੇ ਪੁਰਾਣੇ ਬਜ਼ੁਰਗ ਅਨਪੜ੍ਹ ਸੀਗੇ ਤੇ ਅੱਜ ਕੱਲ ਦੇ ਡਬਲ ਐਮਏ ਪੜਿਆ ਨਾਲੋਂ ਕਿਤੇ ਜ਼ਿਆਦਾ ਸਿਆਣੇ ਸੀ ਸਰ ਜੋ 8 ਵਿੱਚ ਮੇਰੀ ਮਾਰਕਸ਼ੀਟ ਆਈ ਮੈਂ ਉਦੋਂ ਹੀ ਮੇਰੇ ਪਾਪਾ ਮੰਮਾ ਨੇ ਤੇ ਮੇਰੇ ਬ੍ਰਦਰ ਨੇ ਧਿਆਨ ਦਿੱਤਾ ਅੱਜ ਕੱਲ ਦੇ ਡਬਲ ਐਮਏ ਕੀਤੇ ਹੋਈਆਂ ਲੜਕੀਆਂ ਲੜਕੇ ਜਿਹੜੇ ਆ ਉਹਨਾਂ ਨੂੰ ਜ਼ਿਆਦਾ ਅਨਪੜ੍ਹ ਸਿਆਣੇ ਸੀ ਉਂਗਲੀਆਂ ਦੇ ਪੋਟਿਆਂ ਤੇ ਸਾਫ਼ ਕਰ ਲੈਂਦੇ ਸੀਗੇ ਨਹੀਂ ਸਰ ਮੇਰੇ ਦਾਦਾ ਜੀ ਇੰਨੇ ਯੋਗ ਹੈ ਨਹੀਂ ਸੀਗੇ ਇੰਨੇ ਯੋਗ ਹੈ ਨਹੀਂ ਸੀ ਬਹੁਤ ਭੋਲੇ ਸੀ ਸਰ ਮੇਰੇ ਦਾਦਾ ਜੀ ਇੰਨੇ ਭੋਲੇ ਸੀਗੇ ਉਹ ਵੀ ਸਿਆਣੇ ਸੀ ਭੋਲੇ ਸੀਗੇ ਉਹ ਕਦਰਦਾਨ ਸੀ ਜਿਹੜੇ ਭੋਲੇ ਸੀਗੇ ਉਹ ਇੱਜ਼ਤਦਾਰ ਸੀ ਹਾਂਜੀ ਪੁਰਾਣੇ ਬਜ਼ੁਰਗ ਜੇ ਭੋਲੇ ਸੀ ਕਦਰਦਾਨ ਸੀ ਔਰ ਇੱਜ਼ਤ ਵਾਲੇ ਸੀਗੇ ਔਰ ਪੁਰਾਣੇ ਬਜ਼ੁਰਗ ਜਿਹੜੇ ਸੀ ਸਤਿਕਾਰ ਸੀ ਇਲਾਕੇ ਦੇ ਵਿੱਚ ਹਾਂਜੀ ਹੈਰਾਨ ਹੈ ਕਿ ਤੁਸੀਂ ਉਹਨਾਂ ਨੂੰ ਮਿੱਟੀ ਰੋਲ ਰਹੇ ਹੋ ਹਾਂਜੀ ਸਰ ਪਰ ਸਰ ਅਸੀਂ ਮੇਰੇ ਦਾਦਾ ਜੀ ਡੈਥ ਹੋ ਚੁੱਕੀ ਸੀ ਦਾਦਾ ਜੀ ਨੂੰ ਪੁੱਛੋ ਸੀ ਦਾਦਾ ਜੀ ਦੇ ਜਿਵੇਂ ਦਾਦਾ ਜੀ ਤੁਹਾਡਾ ਇੱਕ ਬੱਚਾ ਹੈ ਚਲੋ ਸਾਲ ਤੋਂ 2 ਸਾਲ ਕਰ ਦਊਗਾ 1 ਸਾਲ ਦਾ ਬੱਚਾ 7 ਸਾਲ ਕਿਵੇਂ ਵੱਡਾ ਕਰ ਦਊਗਾ ਉਹ ਸਰ ਮੇਰੇ ਬ੍ਰਦਰ ਸਿਸਟਰ ਤੇ ਬ੍ਰਦਰ ਦੇ ਵੀ ਆਈ ਕਰ ਰੱਖੇ 6 ਮਹੀਨੇ ਦਾ ਫਰਕ ਪਾ ਰੱਖਿਆ ਗਾ ਉਧਰ ਤੋਂ ਮਾਸਟਰ ਸਰ ਲਿਖਣ ਵਾਲਾ ਵੀ ਉਹਨੂੰ ਪਤਾ ਨਹੀਂ ਸੀ 6 ਮਹੀਨੇ ਬਾਅਦ ਹੀ ਕੋਈ ਬੱਚਾ ਹੋ ਜਾਂਦਾ ਦੂਜਾ ਉਹਨੇ 6 ਮਹੀਨੇ ਦਾ ਤੁਸੀਂ ਮੇਰੇ ਵੱਡੇ ਸਿਸਟਰ ਦਾ ਤੇ ਮੇਰੇ ਬ੍ਰਦਰ ਦਾ 6 ਮਹੀਨੇ ਦਾ ਹੋ ਸਕਦਾ ਕਿ ਤੁਹਾਡੇ ਘਰ ਚ ਹੋ ਗਿਆ ਹੋਗੇ ਬੱਚਾ ਆਈ ਡੋਨਟ ਨੋ ਵਾਟ ਇਜ਼ ਦਿਸ ਹਾਂਜੀ ਦਿਸ ਇਜ਼ ਨੌਨਸੈਂਸ ਕਮ ਔਨ ਪਲੀਜ਼ ਗਿਵ ਮੀ ਬ੍ਰੇਕ ਸਰ ਮੇਰੇ ਪਾਪਾ ਤਾਂ ਹੈ ਨਹੀਂਗੇ ਉਹ ਤੋਂ ਨਾ ਸਿੱਟਿਆ ਦੁਕਾਨ ਤੇ ਗੁੱਡੀ ਦੀ ਫੋਟੋ ਹੈ ਇੱਕ ਹੀ ਫੋਟੋ ਕੁੜੀ ਦੀ ਮਾਂ ਦੀ ਨਹੀਂ ਨਹੀਂ ਜੀ ਜਿਹੜੀ ਬੇਟੀ ਆਪਣੇ ਨਾਲ ਗੱਲ ਕਰ ਰਹੀ ਗੁਰਵਿੰਦਰ ਕੌਰ ਜੀ ਹਵਰਦੀਪ ਦੀ ਵਾਈਫ ਇਹ ਗੁਰਵਿੰਦਰ ਦੀ ਫੋਟੋ ਹਨ ਜੀ ਇਹ ਕਿਵੇਂ ਆ ਗਈ ਇਸ ਤਰ੍ਹਾਂ ਫੋਟੋ ਇਹ ਕੈਮਰੇ ਨੇ ਖਿੱਚੀ ਤੇ ਬਸ ਇਦਾਂ ਆ ਗਈ ਫੋਟੋ ਨਹੀਂ ਆਈ ਅੰਡਰਸਟੈਂਡ ਬਟ ਕੁਕਿੰਗ ਓਕੇ ਨੈਕਸਟ ਟੇਕ ਨੈਕਸਟ ਕਾਲ ਪਲੀਜ਼ ਓ ਮਾਈ ਗੋਡ ਓਕੇ ਨਹੀਂ ਸਕਦੇ ਤੁਸੀਂ ਸਕਦੇ ਓਕੇ ਅਗਲੀ ਕਾਲ ਦਿਓ ਕਿ ਪਲੀਜ਼ ਮੈਨੂੰ ਹਾਂਜੀ ਅਗਲੀ ਕਾਲ ਪਲੀਜ਼ ਗੋ ਅਹੈਡ ਇੰਦਰਜੀਤ ਢਿੱਲੋਂ ਲਾਈਨ ਤੇ ਹੋ ਹਾਂਜੀ ਆਪਣੇ ਕੁੜੀ ਝੂਠ ਵਾਲਾ ਬੋਲ ਰਹੀ ਹੈ ਪੜੀ ਵੀ ਲੱਗਦੀ ਛੀ ਛੀ ਕਰੀ ਜਾਂਦੀ ਕਿੱਧਰ ਲਈ ਆਏ ਸੰਗਰੂਰ ਦੀ ਹੈ ਮੁਕਤਸਰ ਤੋਂ ਅੱਛਾ ਤੇ ਇਹ ਪੜੀ ਵੀ ਝੂਠ ਬਹੁਤ ਬੋਲਦੀ ਆ ਇਦੂ ਤੈਨੂੰ ਭਾਈ ਬੋਲ ਬੋਲ ਤੇਰਾ ਠੀਕ ਆ ਤੂੰ ਤੁਹਾਡੀ ਜੱਥਾ ਬਣਾ ਰਹਾ ਜਿੱਥੇ ਮਰਜ਼ੀ ਘੁੰਮੀ ਇੱਕ ਦੋ ਹੋਰ ਵਾਲਾ ਨਾਲ ਤੇ ਦੂਜਾ ਤੁਹਾਡੀ ਜੱਥਾ ਬਣਾ ਲਾ ਵਧੀਆ ਨਹੀਂ ਇਸ ਤਰ੍ਹਾਂ ਨਹੀਂ ਕਹੀਦਾ ਤੁਹਾਡੀ ਝੂਠ ਬੋਲਦੇ ਆ ਯਾਰ ਕਮਾਲ ਦੀ ਗੱਲ ਹੈ ਡੋਂਟ ਸੇ ਨਹੀਂ ਮੇਰਾ ਕਹਿਣ ਦਾ ਮਤਲਬ ਨਹੀਂ ਝੂਠ ਨਹੀਂ ਮੈਂ ਤੁਹਾਡੀ ਤੁਹਾਡੀ ਜੱਥਾ ਬਣਾ ਲਾ ਵੀ ਇਹ ਤਾਂ ਤੇਰੀ ਆਵਾਜ਼ ਬੂਜ ਵਧੀਆ ਕੁੜੀ ਦੀ ਤੇ ਮੈਂ ਤਾਂ ਕਹਿਣਾ ਇਸ ਤਰ੍ਹਾਂ ਨਹੀਂ ਕਹਿ ਦਿੰਦਾ ਹਰ ਜੱਥਾ ਸਰਕਾਰ ਵਾਲਾ ਹੈ ਤੁਸੀਂ ਕਹਿੰਦਾ ਕੁੜੀ ਨੂੰ ਤੁਹਾਡੀ ਕੁਛ ਨੀ ਮੈਂ ਤਾਂ ਤੁਹਾਡੀਆਂ ਦੀ ਕਦਰ ਕਰਦਾ ਮੈਂ ਕਿਹਾ ਇਹ ਆਪਣੇ ਕਈ ਲੇਡੀਆਂ ਤੁਹਾਡੀ ਬਣੀਆਂ ਹੋਈਆਂ ਇਦੋਂ ਤਾਂ ਵਧੀਆ ਇਤਿਹਾਸ ਹੀ ਗੱਲ ਵੇ ਨਾਲੇ ਇੱਥੇ ਮੁੰਡਾ ਮਿਲ ਜੂਗਾ ਤੇ ਤੁਸੀਂ ਵੰਡਰਲੈਂਡ ਚ ਇਹਨੂੰ ਘੰਟਾ ਦੇ ਦਿਓ ਤੇ ਨਾਲੇ ਮੁੰਡਾ ਮੂਹਰੇ ਬੈਠਾ ਹੋਊ ਮੈਂ ਤੁਹਾਡੀ ਵੰਡਰਲੈਂਡ ਚ ਲੈ ਗਿਆ ਕਦੇ ਨਹੀਂ ਨਹੀਂ ਇੱਕ ਦੋ ਘੰਟਾ ਜੇ ਗਾ ਲੈਣਗੇ 12 ਤਾਂ ਕੀ ਆ ਜੀ ਉਹ ਚ ਕੀ ਆ ਮੇਰੇ ਖਿਆਲ ਕਿ ਸਭ ਲੋਕ ਕੈਨੇਡਾ ਚ ਆ ਗਏ ਨੇ ਬਨਾਰਸ ਦੇ ਤਾਂ ਆ ਗਿਆ ਬਨਾਰਸ ਤੋਂ ਇਹ ਮੰਨਦਾ ਗੱਲ ਦੀ ਇਹਨਾਂ ਢਿੱਲੋਂ ਸਾਹਿਬ ਦੀ ਕਿ ਬਨਾਰਸ ਵਿੱਚ ਲੋਕ ਹੈ ਨੀ ਕਿ ਜਿੰਨੇ ਇੱਥੇ ਲੋਕ ਹੈ ਅਗਲੀ ਕਾਲ ਪੀਸ ਨੈਕਸਟ ਕਾਲ ਪੀਸ ਜਗਮਿੰਦਰ ਲਾਈਨ ਤੇ ਬੋਲੋ ਹਾਂਜੀ ਸਰ ਬੋਲੋ ਜੀ ਬੋਲੋ ਬੀਬਾ ਬੋਲੋ ਹਾਂਜੀ ਸਰ ਸਰ ਹੁਣੇ ਕਹਿੰਦੇ ਅਸੀਂ ਮੰਡੇ ਤੇ ਕਾਗਜ਼ ਦੇ ਦਾਂਗੇ ਪਰ ਅਸੀਂ ਸਟਾਮਾਂ ਤੇ ਪੇਨ ਸਾਈਨ ਕਰਾਵਾਂਗੇ ਤੇ ਕਹਿੰਦੇ ਆ ਮੇਰੀ ਬਚੋਲਾਂ ਨੂੰ ਵੀ ਸਮਾਨ ਦਾ ਕਿਵੇਂ ਕਰਨਗੇ ਸਮਾਨ ਲੈ ਜਾਣ ਕਿਵੇਂ ਕੌਣ ਕਹਿੰਦੇ ਨੇ ਮੇਰੇ ਫਾਦਰ ਨੂੰ ਕਹਿੰਦੇ ਨੇ ਵੀ ਕਹਿੰਦੇ ਸਮਾਨ ਲੈ ਜਾਣ ਵੀ ਅਸੀਂ ਮੰਡੇ ਨੂੰ ਸੌਂਪ ਕਹਿੰਦੇ ਮੰਡੇ ਨੂੰ ਅਸੀਂ ਕਾਗਜ਼ ਦੇ ਦਾਂਗੇ ਹਵਰ ਤੋਂ ਮੰਗਾ ਕੇ ਮੇਰੇ ਹਸਬੈਂਡ ਤੋਂ ਤੇ ਕਹਿੰਦੇ ਸਟਾਮਾਂ ਤੇ ਸਾਈਨ ਕਰਵਾਵਾਂਗੇ ਅਸੀਂ ਮਤਲਬ ਉਹ ਕਿਤੇ ਰੱਖਣੀ ਨੀਗੀ ਤੁਹਾਨੂੰ ਰੱਖਣਾ ਇਹਨਾਂ ਨੇ ਹਾਂਜੀ ਹਾਂਜੀ ਤੁਸੀਂ ਰਹਿਣਾ ਚਾਹੁੰਦੇ ਹੋ ਤੇ ਕਹਿੰਦੇ ਸਮਾਨ ਚੱਕ
हाँ जी सर मैं रहना चाहती हूँ मेरे हस्बैंड नाल। हाँ अपने की नाम है सेवा सिंह तुसी अपनी नौ नू जवाब देता था तुसी के मतलब चल जाओ करो तुसी तो ऑलरेडी घर है ही नहीं वैसे। नहीं सर सर मेरी गल सुनो जी मैं गल कर सकता जी। हाँ मैं सेवा सिंह बोलता हूँ जी। जय बोलो बोलो सेवा सिंह बोलो। इस तरह करके सर ये साडे ते तीन बारी घरे पंचायत लिया चुकी है जी। हाँ हाँ पंचायत जो सानू बुरा भला कहने कहता फिर कहते गुरुद्वारे कट्ठे होवांगे। हाँ स्पीकर रिकॉर्डिंग लावे तो कोठे चढ़ के सानू आके बाहरों कनेडा च फोन करे भी छत चढ़ के रौला पा इन्हों की बेइज्जती कर। सानू बहुत मंदा चंगा बोलिया इतना चार साल बहुत नरमाई ने कढ़िया इतना बहुत दोवे जी तंग है जी तो बेटे ने सानू धमकियां दे रहे हैं जी तो सानू भी धमकियां दे जांदे जी। कौन धमकियां दे रहा ये सारे धमकियां दे जी मम्मी भी धमकी ये भी साडे नाल फोन ते अज भी लड़के हटी है जी। गुरविंदर ਤੁਸੀਂ ਆਪਣੇ ਸੱਸ ਨਾਲ ਲੜਦੇ ਹੋ ਫੋਨ ਤੇ? ਨਹੀਂ ਸਰ ਨਹੀਂ ਲੜੇ ਸਰ ਅੱਜ ਮੈਂ ਕਾਲ ਲਾਈ ਸੀਗੀ ਮੈਂ ਕਿਹਾ ਮੇਰੇ ਪਾਪਾ ਨੇ ਕਿਹਾ ਸੀਗਾ ਸਰ ਮੇਰੇ ਕੋਲੇ ਮੇਰੇ ਫੋਨ ਮੈਂ ਭੇਜ ਸਕਦੀ ਮੇਰੇ ਕੋਲੇ ਮੇਰੇ ਫੋਨ ਤੇ ਰਿਕਾਰਡਿੰਗ ਚੱਲਦੀ ਹੈ ਹਰਦਮ ਸਰ ਜਿਵੇਂ ਕਿ ਉਹ ਨਿਆ ਫੋਨ ਇਹਦੇ ਚ ਹਰਦਮ ਚੱਲਦੀ ਰਹਿੰਦੀ ਹੈ ਮੈਂ ਤੁਹਾਨੂੰ ਭੇਜ ਸਕਦੀ ਸਰ ਮੈਂ ਇਹਨਾਂ ਨੂੰ ਕੋਈ ਗਲਤ ਸ਼ਬਦ ਨਹੀਂ ਬੋਲਿਆ ਮੈਂ ਇੰਨਾ ਹੀ ਪੁੱਛਿਆ ਸੀ ਮੈਂ ਕਿਹਾ ਡੈਡੀ ਤੁਸੀਂ ਬਚੋਲਨ ਨੂੰ ਕਹਾ ਤੋ ਕਿਹਾ ਵੀ ਸਮਾਨ ਚੱਕ ਲਓ ਵੀ ਸਮਾਨ ਚੱਕ ਲਓ ਸਿਸਟਮਾਂ ਤੇ ਵੀ ਸੈਂਡ ਕਰਕੇ ਵੀ ਸਮਾਨ ਦਾ ਕਿਵੇਂ ਕਰਨ ਵੀ ਸਮਾਨ ਉਹ ਲੈ ਕੇ ਜਾਣਗੇ ਕਿ ਨਹੀਂ ਲੈ ਕੇ ਜਾਣਗੇ ਸਰ ਹਲੇ ਮੇਰੀ ਫਾਈਲ ਲੱਗੀ ਨਹੀਂ ਜੀ ਮੇਰਾ ਕੱਲ ਨੂੰ ਕੀਤਾ ਵੀਜ਼ਾ ਆਊਗਾ ਕਿ ਨਹੀਂ ਆਊਗਾ ਵੀ ਮੈਂ ਅਸੀਂ ਸਰ ਸਮਾਨ ਕਿਵੇਂ ਚੱਕ ਲਈਏ ਵੀ ਜੇ ਹਲੇ ਡਿਵੋਰਸ ਨਹੀਂ ਹੋਇਆ ਕੁਛ ਵੀ ਨਹੀਂ ਹੋਇਆ ਸਰ ਤੁਸੀਂ ਵੀ ਦੱਸੋ ਵੀ ਅਸੀਂ ਸਮਾਨ ਕਿਵੇਂ ਚੱਕ ਲਈਏ। ਸੇਵਾ ਸਿੰਘ ਤੁਸੀਂ ਲੜਕੀ ਨੂੰ ਇਹ ਤੁਸੀਂ ਕਿਵੇਂ ਫੈਸਲਾ ਕਰ ਰਹੇ ਹੋ ਕਿ ਲੜਕੀ ਸਮਾਨ ਚੁੱਕ ਕੇ ਲੈ ਜਾਵੇ ਘਰ ਨੂੰ ਇਹ ਕੋਈ ਤਮਾਸ਼ਾ ਗੁੱਡੇ ਗੁੱਡੀ ਦਾ ਖੇਡ ਹੈ? ਨਹੀਂ ਸਰ ਇਹ ਅਸੀਂ ਤਾਂ ਕੋਈ ਫੈਸਲਾ ਕਰ ਹੀ ਨਹੀਂ ਸਕਦੇ ਸਮਾਨ ਤਾਂ ਕੋਈ ਵੀ ਨਹੀਂ ਚੁਕਾ ਸਕਦਾ ਜੀ। ਤੁਸੀਂ ਕਿਉਂ ਕਹਿ ਰਹੇ ਕੁੜੀ ਨੂੰ ਬਾਹਰ ਘਰੋਂ ਬਾਹਰ ਨਿਕਲ ਜਾ? ਨਹੀਂ ਨਹੀਂ ਅਸੀਂ ਕੋਈ ਘਰੋਂ ਬਾਹਰ ਮੈਂ ਬੋਲ ਸਕਦੀ ਹਾਂ ਇੱਕ ਦੂਜੇ ਤੇ ਇਲਜ਼ਾਮ ਜਦੋਂ ਡਿਸਪਿਊਟ ਆਊਟ ਹੋ ਗਿਆ ਇਲਜ਼ਾਮ ਲਾਉਣਗੇ ਸਾਰੇ ਇੱਕ ਦੂਜੇ ਤੇ ਜੀ। ਆਈ ਨੋ ਕਾਨੂੰਨ ਦੇ ਮੁਤਾਬਕ ਕੁੜੀ ਮੈਰਿਡ ਹੈ ਔਰ ਮੈਰਿਜ ਰਜਿਸਟਰ ਹੋਈ ਹੈ ਤਾਂ ਕੁੜੀ ਇਸ ਘਰ ਦੇ ਵਿੱਚ ਰਹਿ ਸਕਦੀ ਕੁੜੀ ਨੂੰ ਤੁਸੀਂ ਬਾਹਰੋਂ ਘਰੋਂ ਬਾਹਰ ਕੱਢ ਨਹੀਂ ਸਕਦੇ ਜੇ ਕੁੜੀ ਨੂੰ ਤੁਸੀਂ ਟੈਸਟ ਕਰਨ ਦੀ ਕੋਸ਼ਿਸ਼ ਕੀਤੀ ਔਰ ਜੇ ਕੁਛ ਕੁੜੀ ਨੂੰ ਕੁਛ ਹੋ ਗਿਆ ਤਾਂ ਜ਼ਿੰਮੇਵਾਰ ਹੋਵੋਗੇ। ਹਾਂਜੀ ਅਸੀਂ ਸਾਡੀ ਲੋਕਲ ਪੁਲਿਸ ਨੂੰ ਇਨਫੋਰਮ ਕਰ ਰਹੇ ਹਾਂ ਜੇ ਕੁਛ ਕੁੜੀ ਨੂੰ ਹੋ ਗਿਆ ਤਾਂ ਤੁਸੀਂ ਜੇਲ੍ਹ ਜਾਓਗੇ ਦੋਨੇ ਤੀਵੀਂ ਆਦਮੀ। ਤੂੰ ਜੇਲ ਜਾਣ ਵਾਸਤੇ ਆਪਣੇ ਕੱਪੜੇ ਤਿਆਰ ਕਰ ਲਓ ਕਾਨੂੰਨ ਜਿਹੜਾ ਸਾਰਾ ਲਿਖੋ ਜਿਹਾ ਆ ਠੀਕ ਹੈ ਕੁੜੀ ਵਿੱਚ ਸੌ ਨਕਸ਼ ਹੋ ਸਕਦਾ ਔਰ ਕੁੜੀ ਕਹਿੰਦੀ ਮੈਂ ਸਤਿਕਾਰ ਕਰਦੀ ਹਾਂ ਪਰ ਸਤਿਕਾਰ ਦੇ ਨਾਲ ਨਾਲ ਅਸੀਂ ਪੁੱਛਦੇ ਹਾਂ ਵਾਰ ਵਾਰ ਜੇ ਤੋਂ ਕੋਈ ਐਸੀ ਗਲਤੀ ਹੋਈ ਆ ਤਾਂ ਖਿਮਾ ਦੀ ਜਾਚਨਾ ਮੰਗੇਗੀ ਤੁਹਾਡੇ ਤੋਂ। ਗੁਰਵਿੰਦਰ ਤੁਸੀਂ ਇਹ ਕਹਿਣ ਨੂੰ ਤਿਆਰ ਹੋ ਆਪਣੀ ਮਾਤਾ ਜੀ ਨੂੰ ਆਪਣੇ ਸੱਸ ਸਹੁਰਾ ਸਾਹਿਬ ਨੂੰ ਕਿ ਜੇ ਮੇਰੇ ਤੋਂ ਗਲਤੀ ਹੋਈ ਆ ਮੈਂ ਤੁਹਾਡੀ ਧੀਆਂ ਮੈਨੂੰ ਮਾਫ਼ ਕਰ ਦਿਓ ਬੋਲੋ। ਹਾਂਜੀ ਸਰ ਕਹਿਣੀ ਹੈ ਸਰ ਮੈਂ ਕਹਿਣੀ ਹੈ ਮੈਂ ਜੋ ਸਰ ਇਹਨਾਂ ਜੋ ਮੈਂ ਜਾਂਦੀ ਹਾਂ ਉਦੋਂ ਵੀ ਇਹਨਾਂ ਦੇ ਪੈਰੀ ਹੱਥ ਲਾ ਕੇ ਆਉਂਦੀ ਹਾਂ ਸਰ ਜਦੋਂ ਮੈਂ ਇੱਥੋਂ ਪੀਲੀਵਨ ਕਰ ਜਾਂਦੀ ਹਾਂ ਉਦੋਂ ਵੀ ਇਹਨਾਂ ਦਾ ਸਤਿਕਾਰ ਕਰਦੀ ਹਾਂ ਪੈਰੀ ਹੱਥ ਲਾਉਂਦੀ ਸਰ ਦੋ ਮਹੀਨੇ ਹੋ ਗਏ ਮੈਨੂੰ ਰਹਿੰਦੀ ਨੇ ਮੇਰੀ ਮਦਰ ਇਹਨਾਂ ਨੇ ਮੈਨੂੰ ਜਮਾਂ ਨਹੀਂ ਬੁਲਾਇਆ। ਚਲੋ ਤੁਹਾਡੀ ਮਦਰ ਬੁਲਾਵੇ ਤੁਸੀਂ ਤੁਹਾਡੀ ਮਦਰ ਬੁਲਾਵੇ ਨਾ ਬੁਲਾਵੇ ਤੁਸੀਂ ਕੱਲ ਨੂੰ ਆਪਣੇ ਸੋਰੀ ਘਰ ਜਾਓ ਸੋਰੀ ਘਰ ਜਾ ਕੇ ਇਹਨਾਂ ਦੇ ਕੋਲ ਬੈਠੋ ਪੁੱਛੋ ਵੀ ਜੀ ਮੈਂ ਸਬਜ਼ੀ ਕਿਹੜੀ ਤਿਆਰ ਕਰਾਂ ਪਾਪਾ ਜੀ ਤੁਹਾਡੇ ਕੱਪੜੇ ਧੋਣ ਵਾਲੇ ਆ ਉਹਨਾਂ ਨੇ ਕੱਪੜੇ ਧੋ ਕੇ ਦਿਓ ਪ੍ਰੈਸ ਕਰਕੇ ਦਿਓ ਉਹਨਾਂ ਨੂੰ ਖਾਣਾ ਪੁੱਛੋ ਚਾਹ ਪੁੱਛੋ ਘਰ ਦੀ ਸਫਾਈ ਕਰੋ। ਸਰ ਮੈਂ ਇਹ ਟੋਟਲ ਕੰਮ ਕਰਦੀ ਹਾਂ ਸਰ ਮੈਂ ਟੋਟਲ ਕਰਦੀ ਹਾਂ ਮੇਰੀ ਮੰਮਾ ਮੇਰੇ ਮਦਰ ਇਨ ਲੋ ਤੇ ਜੋ ਫਾਦਰ ਇਨ ਲੋ ਗੁਰਦੁਆਰੇ ਜਾਂਦੇ ਸੀ ਸਰ ਇਹਨਾਂ ਦੀ ਹੁੰਦੀ ਮੈਂ 4 ਵਜੇ ਉੱਠਦੀ ਸੀ ਇਹਨਾਂ ਨਾਲ ਮੈਂ 4 ਵਜੇ ਤੇ ਜੋ ਹੀ ਗੁਰਦੁਆਰੇ ਜਾਂਦੇ ਸਰ ਮੈਂ ਟੋਟਲ ਕੰਮ ਕਰਦੀ ਸੀ ਕੱਪੜੇ ਇਹਨਾਂ ਦੇ ਹੁੰਦੇ ਹੁੰਦੇ ਮੈਂ ਧੋ ਕੇ ਪਾ ਦਿੰਦੀ ਸੀ ਸਰ। ਤੁਸੀਂ ਤੁਸੀਂ ਮੇਰੇ ਕਹਿੰਦੇ ਮਤਲਬ ਟਰਾਈ ਕਰੋ ਤੁਹਾਡੇ ਘਰ ਦੇ ਵਿੱਚ ਕੋਈ ਬਹੁਤਾ ਵੱਡਾ ਐਸੀ ਗੱਲ ਨਹੀਂ ਕੋਈ ਵੀ ਐਡਾ ਵੱਡਾ ਤਫਾਹ ਨਹੀਂ ਡਿੱਗ ਪਿਆ ਕੋਈ ਘਰ ਦੀ ਛੱਤ ਨਹੀਂ ਡਿੱਗ ਪਈ ਔਰ ਤੁਹਾਡੇ ਘਰ ਦੀ ਛੱਤ ਵੀ ਇਸ ਤਰ੍ਹਾਂ ਕਹਿੰਦੇ ਨਾ ਵੀ ਪੰਚਾਇਤਾਂ ਲੈ ਕੇ ਆਏ ਸਰ ਇਹਨਾਂ ਨੇ ਖੁਦ ਸੱਜਾ ਸੀ ਇਹਨਾਂ ਨੇ ਕਿਹਾ ਸੀ ਵੀ ਇੱਥੇ ਆ ਜਾਣ ਇੱਥੇ ਬਹਿ ਕੇ ਗੱਲ ਕਰ ਲੈਣ ਸਰ ਇਹਨਾਂ ਨੇ ਖੁਦ ਇਹਨਾਂ ਨੂੰ ਹਾਲੇ ਵੀ ਜ਼ਿੰਦਗੀ ਵਿੱਚ ਸੇਵਾ ਸਿੰਘ ਤੁਹਾਡੇ ਘਰ ਦੇ ਵਿੱਚ ਜੇ ਡੁੱਲੇ ਹੋਏ ਵੀਰ ਨੇ ਉਹਨਾਂ ਨੂੰ ਚੁੱਕ ਕੇ ਇਹਨਾਂ ਨੂੰ ਪਾਲੋ ਟੋਕਰੇ ਦੇ ਵਿੱਚ ਕੁਛ ਨਹੀਂ ਵਿਗੜਿਆ ਕੱਲ ਨੂੰ ਤੁਸੀਂ ਨੋ ਲਿਆਓਗੇ ਨੋ ਇੱਕ ਦੂਜੇ ਦਾ ਕਪੱਤੀ ਹੋਊਗੀ ਤੇ ਤੁਹਾਡੀ ਘਰ ਵਾਲੀ ਦੀ ਚੁੰਡੀ ਉਹਦੇ ਹੱਥ ਵਿੱਚ ਹੋਊਗੀ ਤੇ ਫੇਰ ਦੇਖੋਗੇ। ਨਹੀਂ ਸਾਰੇ ਆਉਂ ਗੱਲ ਹੈਗੀ ਵੀ ਅਸੀਂ ਕੁਛ ਨਹੀਂ ਕਹਿ ਰਹੇ ਜਿਹਦੇ ਇਹਨਾਂ ਦੇ ਦੋਵਾਂ ਜੀਆਂ ਦਾ ਹਸਬੈਂਡ ਤੇ ਵਾਈਫ ਦਾ ਡਿਸਪਿਊਟ ਹੋਇਆ ਜੀ ਫੋਨ ਤੇ ਕੋਈ ਡਿਸਪਿਊਟ ਕੀ ਹੋਇਆ ਇਹਨਾਂ ਦਾ? ਹਾਂਜੀ ਉਹ ਜਦੋਂ ਇੱਥੇ ਰਹਿੰਦੀ ਸੋ ਉਦੋਂ ਵੀ ਡਿਸਪਿਊਟ ਇਹਨਾਂ ਦਾ ਹੁੰਦਾ ਰਹਿੰਦਾ ਸੀ ਇਹ ਉੱਥੇ ਰਸ ਕੇ ਬੈਠੀ ਰਹੀ ਅਸੀਂ ਲੈ ਕੇ ਮੇਰੇ ਫਾਦਰਾਂ ਨਾਲ। ਨਹੀਂ ਇੱਕ ਵਾਰ ਲੜਦੇ ਕਿਹੜੀ ਗੱਲ ਸੀ ਹਸਬੈਂਡ ਵਾਈਫ ਪਹਿਲਾਂ ਜਲਦੀ ਕਰੋ ਮੇਰੇ ਕੋਲ ਸਮੇਂ ਦੀ ਘਾਟ ਹੈ ਲੜਦੇ ਕਿਉਂ ਸੀ ਇਹ? ਬਸ ਉਹ ਇਸ ਤਰ੍ਹਾਂ ਲੜਦੇ ਸੀ ਵੀ ਵੱਧ ਘੱਟ ਬੋਲਣਾ ਹਰ ਜੋ ਆਦਾ ਵੀ ਨਾ ਬੋਲੋ ਸਾਡੇ ਪਰਿਵਾਰ ਚ ਕੋਈ ਜ਼ਿਆਦਾ ਬੋਲਦਾ ਨਹੀਂ ਜੀ। ਨਹੀਂ ਬੋਲਦਾ ਕੋਣ ਤੁਹਾਡੀ ਲੜ ਨੂੰ ਬੋਲਦੀ ਜ਼ਿਆਦਾ ਜਾਂ ਤੁਹਾਡਾ ਮੁੰਡਾ ਬੋਲਦਾ ਜ਼ਿਆਦਾ? ਮੇਰੇ ਡਾਕਟਰ ਨਾਲ ਹੀ ਬੋਲਦੇ ਸੀਗੇ ਜੀ।
हां जी मेरे डॉक्टर आए ही बोलते थे जी नहीं थानू आई नो पर थानू कुछ कहने से अपने घर वाले कहने से नहीं थानू तो पहला ने कुछ नहीं कहा जो पहला रही थी हूं थानू जरूर फोन से भी तो इतने भी बहुत मेरे को रिकॉर्डिंग पड़ी जिन्होंने कुछ इतने की कहती है दसो मेरे खिलाफ बोलो की कहती दसो ये कहती भी मैं सुसाइड कर लूंगी तो थोड़े ना लिख दूंगी नाले भी तेरे जवाई का नाले तेरी धी का नाले तेरा तर नाले तेरे फादर ला का सारे जिन्हें सारे जेल च करा मैं थोनू एनवे गुरविंदर है तैयार हो तो जेल जाना पै जाना चार्ज लग जाने तैयार हो बोलो नहीं सर मैं तो नहीं करनी मैं तो आपका घर बसाना बोलो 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 जल्दी करो मैं लिखन लगा मैं तो रिकॉर्डिंग कर रहा हूं सर मैं तो आपका घर बसाना चाहनी मैं तो अपने हस्बैंड ਨਾਲ रहना चाहनी है तू बोलो कि मैं सुसाइड नहीं करूंगी ना मैं बोलूंगी दोबारा बोलो बोलो नहीं सर नहीं करदी मैं नहीं करदी सर मैं नहीं करदी ओके तू सुन बोलो कि मैं जो पीछे गलती कर ली मैं दोबारा नहीं करूंगी बोलो सर मैं जो गलती कर लिया हूं नहीं करदी दोबारा नहीं कर सॉरी पार्टनर ठीक है सेवा सिंह जो पीछे गलती कर लिया दोबारा लड़की नहीं करेगी ये नहीं सर है गलत है ये जो हसबैंड है साडा बेटा ओदे नाल भी गल होवे ना भी वो जो नहीं मान रहा हुण असीं की कर कह सकदे हां जी नो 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 एक मिनट गल सुनो तुसीं बच्चे नूं जन्म दित्ता आ तुसीं हां जी लड़की नूं घर विच लैके आए हो और 10 मिनट तुहाडी घर विच लई है ये मैटर नहीं तुसीं कह रहे हो घर घरों कुड़ी नूं लै जाओ चल जाओ ये भी तरीका ठीक नहीं है ये भी कानून तुहानूं आगे नहीं दिंदा जे कुड़ी इस वेले माफी मांग रही है तो तुसी अपने बच्चे नूं समझाओ हुण तुहाडे फर्ज बनदा अपने बच्चे नूं समझाउण दा कि बेटा इन्ना तू ब्याह कराया इहदे नाल रहना तैनूं स्पॉन्सर कर हां जी नहीं तो असीं उपर इहदे उपर केस चलूगा मुंडे ते और इहदी पुलिस स्क्रीन सर्टिफिकेट नूं नहीं इशू होगा और इहदा इंडियन पासपोर्ट कैंसल हो जाऊगा तैनूं इमीग्रेशन नहीं मिलनी तुहाडे मुंडे नूं इह तुसीं फैसला करना आ कानून दे मुताबिक तुहाडा मुंडा मैरिड है मैरिज रजिस्ट्री हुई है सॉरी अपनी मैरिज रजिस्टर हो चुकी है और कानून तुहानू आगे दिंदा थोड़े उपर कोई ना कोई मुकदमा जो चल गया इत्थे तुसीं बैठे देखोगे सारी उम्र थोड़ी किन्नी उम्र है इदा मेरी उम्र है जी 56 है जी किन्नी है 56 56 साल दे हो हां जी हां ते 20 साल दे हो गए तो तुसीं फिर 76 साल ਦਾ ਮਤਲਬ ਤੱਕ ਜੇਲ੍ਹ 'ਚ ਰਹਿਣਾ ਪੈਣਾ ਤੁਹਾਨੂੰ ਤੁਸੀਂ ਜੇਲ੍ਹ 'ਚ ਰਹਿਣਾ ਚਾਹੁੰਦੇ ਹੋ ਜਾਂ ਤੁਸੀਂ ਬਾਹਰ ਰਹਿਣਾ ਚਾਹੁੰਦੇ ਹੋ ਨਹੀਂ ਵਾਸੀ ਤਾਂ ਇਹ ਕਹਿ ਰਹੇ ਨੇ ਜਦੋਂ ਸਾਡਾ ਬੇਟਾ ਹੈ ਜੇ ਮੰਨੂਗਾ ਤਾਂ ਹੀ ਉਹਨਾਂ ਸਾਡੇ ਨਾਲ ਤਾਂ ਸੰਤਾਂ ਨੂੰ ਜੇਲ੍ਹ 'ਚ ਘੱਲ ਦੇਣ ਕਿਤੇ ਹੀ ਘੱਲ ਦੇਣ ਸੰਤਾਂ ਕੋਈ ਇਸ ਗੱਲ ਨਾਲ ਕੋਈ ਨਹੀਂ ਅੱਛਾ ਇਹਦਾ ਮਤਲਬ ਇਹ ਹੈ ਕਿ ਤੁਸੀਂ ਨਹੀਂ ਇਹਦਾ ਮਤਲਬ ਇਹ ਕਿ ਤੁਹਾਡੀ ਹੈਂਡ ਹੈ ਇਹਦਾ ਮਤਲਬ ਮੈਂ ਅੰਡਰਸਟੈਂਡ ਕਰ ਰਿਹਾ ਕਿ ਤੁਸੀਂ ਕੁੜੀ ਰੱਖਣਾ ਨਹੀਂ ਚਾਹੁੰਦੇ ਹੁਣ ਨਹੀਂ ਸਾਡਾ ਬੇਟਾ ਕਹਿੰਦਾ ਵੀ ਮੈਂ ਨਹੀਂ ਬੁਲਾਉਣਾ ਚਾਹੁੰਦਾ ਉਹ ਸਾਡੀ ਬੇਇੱਜ਼ਤੀ ਸਾਰੇ ਸਮਾਜ ਦੇ ਵਿੱਚ ਪਿੰਡ 'ਚ ਘਰ ਬਰਾਦਰੀ 'ਚ ਘਰ ਬਹੁਤ ਦਿੱਤੀ ਜੀ ਔਰ ਇੱਕ ਗੱਲ ਸੁਣ ਇਹ ਕੁੜੀ ਚਲ ਠੀਕ ਹੈ ਕਿ ਮੁੰਡਾ ਜੀ ਨਹੀਂ ਰੱਖਣਾ ਚਾਹੁੰਦਾ ਇੱਕ ਮਿੰਟ ਹੋਲਡ ਗੁਰਵਿੰਦਰ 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 ਤੁਹਾਡੀ ਆਵਾਜ਼ ਨਹੀਂ ਆ ਰਹੀ ਹਾਂਜੀ ਸਰ ਹਾਂਜੀ ਸਰ ਤੁਸੀਂ ਕੱਲ ਨੂੰ ਲੋਕਲ ਪੁਲਿਸ ਸਟੇਸ਼ਨ ਜਾ ਕੇ ਕੰਪਲੇਂਟ ਕਰ ਦਿਓ ਇਹਨਾਂ ਦੀ ਹਾਂਜੀ ਸਰ ਕਿ ਮੈਨੂੰ ਇਹ ਘਰੋਂ ਬਾਹਰ ਕੱਢ ਰਹੇ ਨੇ ਔਰ ਇਨਸਿਸਟ ਕਰ ਰਹੇ ਨੇ ਔਰ ਤੁਸੀਂ ਕੰਪਲੇਂਟ ਕਰ ਦਿਓ ਉਹਨਾਂ ਦੀ ਔਰ ਤੈਨੂੰ ਘਰੋਂ ਬਾਹਰ ਨਹੀਂ ਕੱਢ ਸਕਦੇ ਇਹ ਤੂੰ ਵਾਪਸ ਆਪਣੇ ਘਰ ਆਣ ਕੇ ਬੈਠ ਤਾਂ ਇੱਕ ਪੁਲਿਸ ਹੁਣ ਜਦੋਂ ਇਹਨੂੰ ਪੁਲਿਸ ਸਰਟੀਫਿਕੇਟ ਤੁਹਾਨੂੰ ਅਸੀਂ ਇੱਕ ਲੈਟਰ ਭੇਜਾਂਗੇ ਉਹ ਇੱਕ ਕੰਸੈਂਟ ਲੈਟਰ ਤੁਸੀਂ ਵਿਕਟਮ ਹੋ ਤੁਸੀਂ ਕੈਨੇਡਾ ਦੀ ਇਮੀਗ੍ਰੇਸ਼ਨ ਨੂੰ ਭੇਜਣਾ ਆ ਹਾਂਜੀ ਸਰ ਹਾਂ ਤੇ ਇਹਨੂੰ ਮੁੰਡੇ ਨੇ ਇਮੀਗ੍ਰੇਸ਼ਨ ਨਹੀਂ ਮਾਈਨੀ ਸਾਰੀ ਉਮਰ ਕੈਨੇਡਾ ਵਿੱਚ ਹਾਂਜੀ ਸਰ ਇਹ ਹੁਣ ਤੁਸੀਂ ਇਸ ਘਰ ਵਿੱਚ ਰਹਿਣਾ ਔਰ ਲੜਨਾ ਨਹੀਂਗਾ ਝਗੜਨਾ ਨਹੀਂਗਾ ਜੇ ਤੁਹਾਨੂੰ ਬੁਲਾਉਂਦੇ ਆ ਤੁਸੀਂ ਬੋਲੋ ਨਹੀਂ ਬੁਲਾਉਂਦੇ ਨਾ ਬੋਲੋ ਹਾਂਜੀ ਸਰ ਠੀਕ ਹੈ ਨਾ ਤੁਹਾਡੇ ਕੋਲ ਪੂਰੇ ਹੱਕ ਨੇ ਔਰ ਜਿਹੜੀ ਜ਼ਮੀਨ ਹੈ ਉਹ ਤੁਸੀਂ ਪਾ ਸਕਦੇ ਹੋ ਮਤਲਬ ਜੋ ਵੀ ਤੁਹਾਡੇ ਇੱਕੋ ਇੱਕ ਲੜਕਾ ਹੈ ਨਾ ਹਾਂਜੀ ਹਾਂਜੀ ਹਾਂ ਇਹਨਾਂ ਨੂੰ ਇੱਕ ਹਿੱਸਾ ਆਉਂਦਾ ਹੈ ਕਿੰਨੀ ਜ਼ਮੀਨ ਕਿੰਨੀ ਇਹਨਾਂ ਦੇ ਕੋਲ ਇਹਨਾਂ ਕੋਲ ਹੁਣ 4 ਕਿੱਲੇ ਸਰ ਇਹਨਾਂ ਨੇ ਝੂਠ ਬੋਲੀ ਜਾਂਦੇ ਵੀ ਅਸੀਂ ਬੇਟੇ ਦੇ ਵੀ ਅਸੀਂ ਸਰ ਪਟਵਾਰੀ ਤੋਂ ਪੁੱਛਿਆ ਫੋਨ ਕਰਕੇ ਮੇਰੇ ਮਾਮਾ ਜੀ ਦੇ ਬੇਟੇ ਨੇ ਹੋਲਡ ਔਨ ਪਲੀਜ਼ ਸਟਾਪ ਇਟ ਕਿੰਨੇ ਖੇਤ ਹੈ ਹੁਣ ਇਹਨਾਂ ਕੋਲ 4 ਕਿੱਲੇ ਹੈ ਸਰ ਇਹਨਾਂ ਕੋਲ ਆਪਣੇ ਵਕੀਲ ਨੂੰ ਕਹੋ ਕੋਰਟ ਵਿੱਚ ਕੇਸ ਕਰ ਦੇਵੇ ਔਰ ਉਹਦੇ ਵਿੱਚ ਤੁਹਾਨੂੰ ਜ਼ਮੀਨ ਮਿਲੂਗੀ
चुप करके तुसी इत्थे बैठो, इह तुहाडी मेहनत करन मिनट विच विच। हां जी सर। सेवा सिंह तुसी, मैं तुहानू चांस दे रहा, तुसी लड़की नू रखना चाहुंदे हो, यस और नो? हां जी, हुण साडा बेटे नाल है की गल जी? असी तां नहीं कुछ कह सकदे, बेटा साडा नहीं रखदा, ओह ना फोन ते इहनू पुछो की गल्लां करियां जी। सेवा सिंह तुसी पछताओगे बाद विच। हां जी, कानून जिहड़ा है कुड़ी लई इक्को जिहा है, मुंडे लई तुहाडे लई इक्को जिहा है। गुरविंदर तुहानू असी अपने वकील नू कहो कि इमीग्रेशन कंसल्टेंट जिहड़ा दफ्तर तुहाडे लागे उहदे कोल जाके इक लैटर भेजन सीबीएसए नू, उन्होंने एक तुसी लैटर लै दो कि तुहाडे नाल आहा हा कुछ कर रहा तुहाडा हसबेंड, तुहानू इमीग्रेशन नहीं मिलनी। हां जी ठीक है सर। ठीक है ना, कैनेडा दी। एंड मैं कुछ कॉल लेना चाहूंगा सर, 5 मिनट ले कॉल्स। सो सब कॉल करो। नंबर 2 कॉलर की कहना चाहते हो? हेलो, नंबर 2 कॉलर बोलो जी। हेलो हेलो, ਤੁਸੀਂ ਲਾਈਨ ਤੇ ਸਰ? ਜਸਵਿੰਦਰ ਜੀ ਲਾਈਨ ਤੇ ਹੋ? ਹਾਂਜੀ ਹਾਂਜੀ। ਬਸੀ ਸਾਹਿਬ, ਇੱਕ ਪਾਸੇ ਤਾਂ ਕੁੜੀ ਝੂਠ ਬੋਲੀ ਜਾਂਦੀ ਹੈ, ਜਿਹੜਾ 1,60,000 ਉਹ ਕਹਿੰਦੇ ਲੋਨ ਸਾਰਾ ਕੁਛ ਤਾਂ ਤੁਹਾਡੇ ਸਾਹਮਣੇ ਪਿਆ, 1,60,000 ਜਿਹੜਾ ਉਹ ਕਹਿੰਦੇ ਵੀ ਬੈਂਕ 'ਚ ਗਹਿਣੇ ਰੱਖ ਕੇ ਲਿਆ, ਉਹ ਉਹ ਮੁੰਡੇ ਦਾ ਪੇ ਕਹਿੰਦਾ ਹਾਂ ਵੀ ਚਲੋ ਦਿੱਤਾ ਇਹਨਾਂ ਨੇ, ਹਨਾ, ਤੇ ਉਹ ਕਹਿੰਦੀ ਸਾਡੇ ਕੋਲ ਗਹਿਣੇ ਹੈ ਨਹੀਂ, ਤੇ 1,60,000 ਕਿੱਥੋਂ ਆ ਗਿਆ ਜੀ? 1,60,000 ਦੀ ਗੱਲ ਹੋ ਚੁੱਕੀ ਆ ਆਲਰੇਡੀ, ਔਰ ਡਿਮਾਂਡ ਕਰ ਚੁੱਕੀ ਹੈ। ਹੁਣ ਤੁਸੀਂ ਕੁੜੀ ਜੀ ਹੈਲਪ ਕਰੀ ਜਾਂਦੇ, ਹਾਂਜੀ ਜੋ ਮੁੰਡੇ ਦੇ ਪੇ ਨੂੰ ਦਬਕੀ ਜਾਂਦੇ, ਹਾਂ ਆਹ ਕਰਦੇ ਆਹ ਕਰਦੇ, ਪਰ ਕੁੜੀ ਤੁਸੀਂ ਟ੍ਰਾਈ ਟੂ ਅੰਡਰਸਟੈਂਡ, ਜਦੋਂ ਕੁੜੀ ਮੰਨ ਰਹੀ ਹੈ ਕਿ ਮੁੜ ਕੇ ਮੈਂ ਗਲਤੀ ਨਹੀਂ ਕਰੂੰਗੀ, ਕੋਈ ਨਾ ਕੋਈ ਹਲਤਾ ਹੋਊਗਾ ਨਾ। ਹਾਂਜੀ ਹਾਂ, ਇਹ ਤਾਂ ਹੁਣ ਉਹਨੂੰ ਮਤਲਬ ਰਹਿਣਾ ਚਾਹੁੰਦੀ ਤਾਂ ਫਿਰ ਠੀਕ ਹੈ, ਵਧੀਆ, ਫਿਰ ਪੈਚਅਪ ਕਰਾ ਦਿਓ ਤੁਸੀਂ ਵਧੀਆ। 3.5 ਲੱਖ ਡਾਲਰ ਦਾ ਚੈੱਕ ਸੇਵਾ ਸਿੰਘ ਦੇ ਨਾਂ ਤੇ ਜਿਹੜਾ ਆ ਉਹ ਆਲਰੇਡੀ ਵਿਆਹ ਵਾਲੇ ਦਿਨ ਲਿਆ ਗਿਆ ਹੈ। ਡਾਲਰ ਨਹੀਂ, ਰੁਪਈਏ ਸੀ, ਆਪਣੇ ਕਰ ਰਹੇ ਵਧੀਆ। ਜਸਵਿੰਦਰ, ਜਦੋਂ ਅਸੀਂ ਗੱਲਬਾਤ ਕਰਦੇ ਹਾਂ ਨਾ, ਕੁਦਰਤੀ ਗੱਲ ਹੈ ਕਿ ਸਾਡੀ ਜ਼ਬਾਨ ਦੇ ਉੱਪਰ ਕਈ ਵਾਰੀ ਅਸੀਂ ਡਾਲਰ ਗੱਲ ਕਰਦੇ, ਰੁਪਈਆਂ ਦੀ ਗੱਲ ਆ ਜਾਂਦੀ ਆ, ਸੋ ਐਸੇ ਵਾਰ ਕੋਈ ਇਸ਼ੂ ਨਹੀਂ ਗੱਲ। ਜੇ ਤੁਸੀਂ ਗੱਲ ਕਰੋਗੇ ਤਾਂ ਮੇਰੇ ਖਿਆਲ ਮੈਂ ਤੁਹਾਡੇ ਵਿੱਚ 1,000 ਮਿਸਟੇਕ ਤੁਹਾਡੀਆਂ ਲੈ ਸਕਦਾ। ਮੁੰਡੇ ਦਾ ਨੰਬਰ ਲਗਾਤਾਰ ਬੰਦ ਆ ਰਿਹਾ ਜੀ, ਵਟਸਐਪ ਤੇ ਵੀ ਉਹਨੂੰ ਰਿੰਗ ਨਹੀਂ ਲੱਗ ਰਹੀ। ਨੈਕਸਟ ਕਾਲ ਪਲੀਜ਼। ਨੰਬਰ 3 ਕਾਲ ਲਾਈਨ ਤੇ ਆਪ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਜੀ ਹਾਂਜੀ, ਪਹਿਲਾਂ ਤਾਂ ਨਾ ਦੇਖੋ ਜੀ, ਕੁੜੀ ਨੂੰ 3 ਸਾਲ ਰੱਖਿਆ, ਅਬੋਰਸ਼ਨ ਕਰਾਇਆ, ਹਾਂਜੀ, ਹੁਣ 3 ਸਾਲ ਮੁੰਡੇ ਨੂੰ ਵਰਕ ਪਰਮਿਟ ਮਿਲ ਗਿਆ, ਹੁਣ ਕਹਿੰਦੇ ਮੁੰਡੇ ਦੀ ਪਹਿਲਾਂ ਕੁੜੀ ਕਿਉਂ ਰੱਖੀ ਗਈ ਇਹਨਾਂ ਨੇ ਘਰੇ ਆਉਂਦੇ 3 ਸਾਲ? ਚਲੋ ਪੈਸੇ ਤਾਂ ਛੱਡੋ, ਪਰ ਪੈਸੇ 10-20 ਲੱਖ ਚਲੋ ਹੋ ਗਿਆ, 30 ਲੱਖ ਹੋ ਗਿਆ, ਤੇ ਕੁੜੀ ਦੀ ਕੋਈ ਇੱਜ਼ਤ ਨੀ ਜੀ, ਲੇਡੀਜ਼ ਦੀ? ਉਹ ਮੁੰਡੇ ਦਾ ਕਨੇਡਾ ਆ ਕੇ ਬਹਿ ਗਿਆ, ਇੱਕ ਪੈਸੇ ਤੇ ਹਰ ਇੱਕ ਜੋ ਵੀ ਕਰ ਲੈ, ਪੈਸੇ ਤੇ ਗੱਲ ਲੜੀ ਹੈ, ਕਿਸੇ ਧੀ ਭੈਣ ਦੀ ਕੋਈ ਇੱਜ਼ਤ ਨੀ ਗੀ ਇੱਥੇ ਦੁਨੀਆਂ 'ਚ? 3 ਸਾਲ ਰੱਖ ਕੇ ਪ੍ਰੈਜੈਂਟ ਕਰਕੇ ਬੋਸ਼ਨ ਕਰਾ ਕੇ ਹੁਣ ਮੁੰਡਾ ਇੱਥੇ ਬੈਠਾ, ਹੁਣ ਮੁੰਡੇ ਦਾ ਪਿਓ ਕਹਿੰਦਾ ਵੀ ਉਹ ਮੁੰਡਾ ਜਾਣੇ। ਨਹੀਂ, ਤੁਹਾਡੇ ਸਾਹਮਣੇ ਮੈਂ ਗੱਲ ਕਲੀਅਰ ਕੀਤੀ ਹੈ ਕਿ ਤੁਹਾਨੂੰ ਰੱਖਣੀ ਪੈਣੀ ਲੜਕੀ ਇਹ, ਆਈ ਟੋਲਡ ਯੂ, ਕਿਉਂਕਿ ਪੈਸੇ ਦੀ ਗੱਲ ਨਾ ਕਰੋ, ਪੈਸੇ 10-20 ਲੱਖ ਕੁਛ ਵੀ ਨੀ, ਦੇਖੋ ਲਾਈਫ ਨਾਲੋਂ ਧੀ ਭੈਣ ਦੀ ਇੱਜ਼ਤ ਨਾਲੋਂ ਕੋਈ ਚੀਜ਼ ਵੱਡੀ ਨੀ ਗੀ, ਪੈਸਾ 10-20-50 ਲੱਖ। ਸੇਵਾ ਸਿੰਘ, ਤੁਹਾਡਾ ਜਿਹੜਾ ਆਂਸਰ ਹੈ ਨਾ ਮੋਹਰੇ, ਹੋ ਕਿ ਸਾਡਾ ਮੁੰਡਾ ਮੰਨਦਾ ਨੀ ਗਾ, ਦੈਟਸ ਨਾਟ ਰਾਈਟ ਆਂਸਰ। ਜੇ ਤੁਹਾਡੀ ਲੜਕੀ ਜਿਹੜੀ ਘਰ ਜਿਹੜੀ ਤੁਹਾਡੀ ਲੜਕੀ ਵਿਆਹੀ ਹੋਈ ਆ, ਉਹਨੂੰ ਕੋਈ ਜਵਾਬ ਦੇ ਦੇਵੇ ਤਾਂ ਉਹ ਕਹਿਣਾ ਸਾਰਾ ਅਸੀਂ ਨਹੀਂ ਰੱਖਣੀ, ਤੁਸੀਂ ਕੀ ਮਹਿਸੂਸ ਕਰੋਗੇ? ਸੇਵਾ ਸਿੰਘ ਜਵਾਬ ਦਿਓ। ਹਾਂਜੀ ਹਾਂਜੀ, ਜੇ ਤੁਹਾਡੀ ਇਹਨਾਂ ਦਾ ਜੇ ਡਿਸਪਿਊਟ ਹੋਇਆ ਜੀ ਉਹਦੇ ਵਿੱਚ, ਹੁਣ ਉਹ ਉੱਥੇ ਬੈਠਾ, ਪਹਿਲਾਂ ਤਾਂ 2 ਸਾਲ ਕਰੋਨਾ 'ਚ ਆ ਗਿਆ ਜੀ, ਤੁਸੀਂ ਆਪਣੇ ਲੜਕੇ ਨੂੰ ਸਮਝਾਓ ਨਾ। ਹਾਂਜੀ ਹਾਂਜੀ, ਆਪਣੇ ਲੜਕੇ ਨੂੰ ਸਮਝਾਉਣਾ ਤੁਹਾਡਾ ਫਰਜ਼ ਬਣਦਾ ਆ। ਇਹ ਨੰਬਰ ਨਹੀਂ ਦੇ ਰਹੇ ਜੀ ਮੁੰਡੇ ਦਾ ਨਾ, ਸਹੀ ਨੰਬਰ ਦੇ ਹੀ ਨਹੀਂ ਰਹੇ ਸਾਨੂੰ। ਤੁਸੀਂ ਨੰਬਰ ਦੇ ਆਪਣੇ ਲੜਕੇ ਨੂੰ ਨੰਬਰ ਕੀ ਨੰਬਰ ਜਿਹੜਾ ਦੇ ਰਹੇ ਜੀ ਉਹ ਨੰਬਰ ਹੀ ਗੁੱਡੀ ਨੇ ਦਿੱਤਾ ਜੀ, ਉਹ ਤਾਂ ਬੰਦ ਆ ਜੀ ਨੰਬਰ, ਉਹ ਤੇ ਨਾ ਵਟਸਐਪ ਚੱਲ ਰਿਹਾ। ਲੜਕੇ ਨੰਬਰ ਕਿੰਨਾ ਜੀ? ਇੱਕ ਹੀ ਨੰਬਰ ਆ ਸਾਰੇ, ਉਹ ਸਹੀ ਨੰਬਰ ਦਿੱਤਾ ਬਿਲਕੁਲ ਜੀ ਇਹੋ। ਨੋ ਪ੍ਰੋਬਲਮ, ਡੋਂਟ ਵਰੀ, ਇਹ ਸਾਰਾ ਕੁਝ ਪੁਲਿਸ ਨੇ ਫਾਈਂਡ ਆਊਟ ਕਰ ਲੈਣਾ। ਦੇਖੋ ਦੁਨੀਆਂ ਦੇ ਵਿੱਚ ਤੇ ਇੱਕ ਖੇਡ ਮਾਲੀ ਧੀ ਭੈਣ ਦੀ ਇੱਜ਼ਤ 3 ਸਾਲ ਰੱਖੋ, ਮੁੜ ਕੇ ਹੁਣ ਮੁੰਡੇ ਨੇ ਇੱਥੇ ਕੋਈ ਕੁੜੀ ਹੋਰ ਪੱਕੀ ਕਰ ਲਈ ਹੋਣੀ ਆ, ਮੁੰਡਾ ਫੋਨ ਨਹੀਂ ਕਰਦਾ, ਹੁਣ 3 ਸਾਲ ਹੋ ਗਏ ਆਉਣੇ ਇੱਥੇ, ਕੋਈ ਆਦਾ ਕਰ ਲਿਆ ਹੋਣਾ ਸਾਡਾ ਜੀ ਕਿਸੇ ਨੇ? ਨਹੀਂ ਨਹੀਂ, ਇਹ ਪਲੇਅਰ ਸ਼ਿਕਾਇਤ ਨਹੀਂ ਕੀਤੀ, ਨਾ ਹੀ ਅਸੀਂ ਕਰ ਸਕਦੇ ਹਾਂ, ਸਾਡੇ ਕੋਲੇ ਪਹਿਲਾਂ ਇਹ ਹੱਕ ਅਧਿਕਾਰ ਹੈ ਨਹੀਂ ਜੀ। ਹਾਂਜੀ,
ਅਸੀਂ ਕਰ ਨਹੀਂ ਸਕਦੇ ਸੀ ਨਾ ਕਿਤੇ ਕੀਤੀ ਹੈ ਜੀ ਤੁਸੀਂ ਕਰ ਸਕਦੇ ਹੋ ਕਿ ਤੁਹਾਨੂੰ ਤੁਸੀਂ ਮੈਨੂੰ ਹੁਣੇ ਦੱਸਿਆ ਕਿ ਇਹ ਕਹਿੰਦੀ ਹੈ ਕਿ ਮੈਨੂੰ ਡਰਾਉਂਦੀ ਆ ਕਿ ਮੈਂ ਸੁਸਾਈਡ ਕਰ ਲੈਣਾ ਕੋਈ ਜ਼ਹਿਰ ਪੀ ਲੈਣੀ ਮੈਂ ਮਰ ਜਾਣਾ ਤੇ ਤੁਹਾਨੂੰ ਪੁਲਿਸ ਨੂੰ ਦੱਸਣਾ ਚਾਹੀਦਾ ਆ ਅੱਛਾ ਜੀ ਤੁਸੀਂ ਮਤਲਬ ਆਪਣੇ ਹੱਕਾਂ ਦੀ ਵਰਤੋਂ ਕਿਉਂ ਨਹੀਂ ਕਰ ਰਹੇ ਕਾਰਨ ਕੀ ਹੈ ਕਾਰਨ ਤਾਂ ਫਿਰ ਇਸ ਤਰ੍ਹਾਂ ਕਰਕੇ ਵੀ ਅਸੀਂ ਤਾਂ ਫਿਰ ਗੱਲ ਨੂੰ ਕੋਈ ਜ਼ਿਆਦਾ ਨਹੀਂ ਅਸੀਂ ਤਾਂ ਵਧਾਇਆ ਸੀ ਵੀ ਜਦੋਂ ਸਾਨੂੰ ਹੁਣ ਵੀ ਅੱਜ ਵੀ ਅੱਜ ਵਾਲੀ ਜਿਹੜੀ ਕਾਲ ਹੈ ਰਿਕਾਰਡ ਕਰੀ ਹੈ ਜੀ ਇਹਨੇ एहसास तां होना नहीं गा जी पर वाहिगुरु हमेशा इसे जिंदगी दे विच क्योंकि जदों बंदा एक वारी खत्म हो जांदा ना उदों गांह वाला जन्म जो डक्का नहीं हुंदा गा इत्थे ही सारियां करनियां भरनियां हुंदियां ਤੁਹਾਨੂੰ ਕਿਤੇ ਹੱਥਾਂ ਦੀਆਂ ਦਿੱਤੀਆਂ ਮੂੰਹ ਨਾ ਨਾ ਖੋਲਣੀਆਂ ਪੈ ਜਾਣ ਬਜ਼ੁਰਗੋ ਥੋੜਾ ਜਿਹਾ ਵੇਲਾ ਵਿਚਾਰੋ ਤੁਸੀਂ ਗੁੱਡੀ ਵੱਡੀ ਆ ਚਾਹੇ ਛੋਟੀ ਆ ਅੱਜ ਤੁਹਾਨੂੰ ਤੁਸੀਂ ਕਹਿੰਦੇ ਆ ਕਿ ਤੁਹਾਨੂੰ ਫੋਟੋ ਤੋਂ ਵੀ ਪਤਾ ਲੱਗਦਾ ਤੁਹਾਨੂੰ ਉਹਦੇ ਨੰਦਾਂ 'ਤੇ ਬੈਠੀ ਦਾ ਵੀ ਪਤਾ ਲੱਗਣਾ ਚਾਹੀਦਾ ਸੀਗਾ ਅਤੇ ਜਿੱਦੇ ਤੁਸੀਂ ਮੁੰਡਾ ਕੁੜੀ ਕਮਰੇ 'ਚ ਛੱਡਤੀ ਸੀ ਨਾ ਬਗਾਨੀ ਧੀਮੇ ਤੋਂ ਹੁਣ ਸਿੱਧੀਆਂ ਸੁਣੋ ਤੁਸੀਂ ਥੋੜ੍ਹਾ ਜਿਹਾ ਵੀਰ ਜੀ ਉਹਦੇ ਦੇਖਦੇ ਤੁਸੀਂ ਤੁਹਾਡਾ ਮੁੰਡਾ ਤੁਹਾਨੂੰ ਅਗਲੇ ਦਿਨ ਆ ਕੇ ਦੱਸਦਾ ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ ਕੋਈ ਤੁਹਾਨੂੰ ਹੈ ਕੋਈ ਮਾੜਾ ਮੋਟਾ ਕੋਈ ਲੱਜ ਕਿਸੇ ਪਾਸਿਓਂ ਤੁਸੀਂ ਗੁਰੂ ਮਹਾਰਾਜ ਦਾ ਅੰਮ੍ਰਿਤ ਛਕਿਆ ਹੋਇਆ ਚੰਗੇ ਜਿਹੜੇ ਸਿਦਕੀ ਹੁੰਦੇ ਨੇ ਨਾ ਉਹ ਦਾਜ ਦੀ ਗੱਲ ਵੀ ਨਹੀਂ ਕਰਦੇ ਤੇ ਤੁਸੀਂ 3.5-3 ਲੱਖ ਦਾ ਚੈੱਕ ਪਵਾ ਲਿਆ ਜੇ ਝੋਲੀ ਦੇ ਵਿੱਚ ਕਿਹੜੇ ਪਾਸੇ ਤੁਸੀਂ ਨਾ ਸਮਾਜ ਦੇ ਰੂਲਾਂ ਦੇ ਵਿੱਚੋਂ ਨਾ ਤੁਸੀਂ ਧਰਮੀ ਬੰਦਿਆਂ ਦੇ ਰੂਲਾਂ ਵਿੱਚੋਂ ਨਾ ਤੁਸੀਂ ਇੱਕ ਚੰਗੇ ਪਿਓ ਦੇ ਰੂਪ ਦੇ ਵਿੱਚੋਂ ਤੁਸੀਂ ਫਿਰ ਕਿਹੋ ਜਿਹੀ ਜ਼ਿੰਦਗੀ ਜਿਉਂ ਰਹੇ ਹੋ ਵੀਰ ਜੀ ਇੱਥੇ ਥੋੜ੍ਹਾ ਬਹੁਤਾ ਸੋਚੋ ਤੁਸੀਂ ਕਿੱਧਰ ਤੁਸੀਂ ਅੜੇ ਜਿਹੀ ਆਉਣੇ ਹੋ ਪਿੱਛੋਂ ਤੁਹਾਡੀ ਘਰ ਵਾਲੀ ਕੰਨ 'ਚ ਫੂਕਾਂ ਜਿਹੀਆਂ ਮਾਰੀ ਜਾਂਦੀ ਆ ਥੋੜ੍ਹਾ ਜਿਹਾ ਤਾਂ ਦੇਖੋ ਯਾਰ ਤੁਸੀਂ ਜੇ ਭਾਵੇਂ 10 ਸਾਲ ਵੱਡੀ ਹੋਵੇ ਗੁੱਡੀ ਤੁਸੀਂ ਕਿਸੇ ਦੀ ਗੁੱਡੀ ਨੂੰ ਲਾਵਾਂ ਲੈ ਕੇ ਘਰੇ ਲਿਆਏ ਹੋ ਤੁਸੀਂ ਦੂਜੀ ਸਟੇਟ ਦੇ ਵਿੱਚੋਂ ਆ ਗੁੱਡੀ ਉਹ ਰਾਜਸਥਾਨ 'ਚੋਂ ਤੁਸੀਂ ਪੰਜਾਬ 'ਚੋਂ ਆ ਕਿ ਕਿਹੜਾ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਇੱਥੇ ਲੋਕਾਂ ਨੂੰ ਅਤੇ ਕਿਵੇਂ ਤੁਸੀਂ ਆਪਦੇ ਆਪ ਨੂੰ ਡਿਫੈਂਡ ਕਰ ਰਹੇ ਹੋ ਕੱਲ੍ਹ ਨੂੰ ਇਹ ਸਾਰਾ ਕੁਛ ਦੇਖੋ ਇਹ ਬੜੀਆਂ ਯੂਨੀਵਰਸਲ ਗੱਲਾਂ ਹੁੰਦੀਆਂ ਕਿ ਤੁਹਾਡੇ ਨਾਲ ਹੋ ਜੇ ਜ਼ਰੂਰੀ ਨਹੀਂ ਹੁੰਦਾ ਅਸੀਂ ਨਹੀਂ ਚਾਹੁੰਦੇ ਕਿ ਤੁਹਾਡੀ ਗੁੱਡੀ ਨਾਲ ਇਹ ਸਭ ਹੋਵੇ ਤੁਹਾਡੀ ਗੁੱਡੀ ਰੰਗੀ ਵਸੇ ਪਰ ਵਾਹਿਗੁਰੂ ਦੀ ਮਾਰ ਜਦੋਂ ਪੈਂਦੀ ਹੈ ਨਾ ਫਿਰ ਸੇਵਾ ਸਿੰਘ ਜੀ ਪਤਾ ਵੀ ਨਹੀਂ ਲੱਗਦਾ ਅਤੇ ਤੂੰ ਤੁਹਾਡਾ ਨਾਂ ਸੇਵਾ ਅਤੇ ਉਹ ਗੱਲ ਆ ਕਿ ਛੱਡੋ ਯਾਰ ਤੁਹਾਡੇ ਨਾਂ ਨੂੰ ਮੈਂ ਕੁਝ ਵੀ ਨਹੀਂ ਕਹਿਣਾ ਚਾਹੂੰਗਾ ਸੋ ਪਲੀਜ਼ ਸਮਝੋ ਤੁਸੀਂ ਸਾਡੇ ਬੜੇ ਸਤਿਕਾਰਯੋਗ ਹੋ ਪਰ ਆਹ ਥੋੜੀਆਂ ਗੱਲਾਂ ਜਿਹੜੀਆਂ 4 ਬੰਦਿਆਂ 'ਚ ਬਹਿ ਕੇ ਕਰਨ ਵਾਲੀਆਂ ਹੈ ਨਹੀਂ ਗੀਆਂ ਬਾਕੀ ਬਸ